ਹੈਲੋ ਫਰੈਂਡਸ, ਵੈਲਕਮ ਟੂ ਮਾਈ ਚੈਨਲ ਨੌਲੇਜ ਬਿਲਡਰ। ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਮਾਰਕਫੈਡ ਦੇ ਰਿਲੇਟਿਡ ਸੀਨੀਅਰ ਅਸਿਸਟੈਂਟ ਐਂਡ ਸਟੈਨੋਟਾਈਪਿਸਟ ਦਾ ਜਿਹੜਾ ਸਕਿੱਲ ਟੈਸਟ ਹੋਣਾ ਉਸ ਦੇ ਰਿਲੇਟਿਡ ਇਸ ਦੇ ਵਿੱਚ ਆਪਾਂ ਗੱਲ ਕਰਾਂਗੇ। ਜਿਵੇਂ ਕਿ ਇਸ ਤੋਂ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਕਿ ਮਾਰਕਫੈਡ ਨੇ ਜਿਹੜੀ ਹੈ ਸੀਨੀਅਰ ਅਸਿਸਟੈਂਟ ਔਰ ਸਟੈਨੋਟਾਈਪਿਸਟ ਦੀ ਜਿਹੜੀ ਹੈ ਸਕਿੱਲ ਟੈਸਟ ਸਕਿੱਲ ਟੈਸਟ ਦੀ ਡੇਟ ਹੈ ਜਿਹੜੀ 19th ਆਫ ਅਕਤੂਬਰ ਜਿਹੜੀ ਆਪਣੀ ਸਾਈਟ 'ਤੇ ਅਪਲੋਡ ਕਰ ਦਿੱਤੀ ਸੀ। ਤਾਂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਕਿੱਲ ਟੈਸਟ ਦੇ ਸ਼ਡਿਊਲ ਪਲੱਸ ਸਕਿੱਲ ਟੈਸਟ ਦੇ ਇੰਸਟਰਕਸ਼ਨਸ ਦੇ ਰਿਲੇਟਿਡ। ਸੋ ਅੱਜ ਮਾਰਕਫੈਡ ਨੇ ਜਿਹੜਾ ਹੈ ਸੀਨੀਅਰ ਅਸਿਸਟੈਂਟ ਔਰ ਸਟੈਨੋਟਾਈਪਿਸਟ ਦਾ ਜਿਹੜਾ ਹੈ ਨੋਟਿਸ ਅਪਡੇਟ ਕੀਤਾ ਹੈ ਰਿਗਾਰਡਿੰਗ ਸਕਿੱਲ ਟੈਸਟ ਸ਼ਡਿਊਲ ਕਿ ਜਿਹੜਾ ਸਕਿੱਲ ਟੈਸਟ ਹੈ ਉਸਦਾ ਵੈਨਿਊ ਐਂਡ ਸੈਂਟਰ ਕੀ ਰਹੇਗਾ, ਪਲੱਸ ਕਿਹੜੇ ਬੱਚੇ ਜਿਹੜੇ ਹਨ ਸਕਿੱਲ ਟੈਸਟ ਲਈ ਬੁਲਾਏ ਗਏ ਆ, ਪਲੱਸ ਜਿਹੜੇ ਹੈ ਟਾਈਪਿੰਗ ਟੈਸਟ ਦੀ ਇੰਸਟਰਕਸ਼ਨਸ ਕੀ ਰਹਿਣਗੀਆਂ, ਟਾਈਪਿੰਗ ਟੈਸਟ ਲੈਣ ਦਾ ਮੈਥਡ ਜਿਹੜਾ ਹੈ ਕੀ ਰਹੇਗਾ। ਤਾਂ ਆਪਾਂ ਡਿਸਕਸ ਕਰਦੇ ਹਾਂ ਉਸ ਦੇ ਰਿਲੇਟਿਡ। ਸੋ ਸਭ ਤੋਂ ਪਹਿਲੇ ਆਪਾਂ ਜਿਹੜੇ ਹੈ ਟਾਈਪਿੰਗ ਟੈਸਟ ਇੰਸਟਰਕਸ਼ਨਸ ਦੇਖ ਲੈਂਦੇ ਹਾਂ। ਸੋ ਜਿਹੜੇ ਵੀ ਕੈਂਡੀਡੇਟਸ ਐਗਜ਼ਾਮ ਦੇਣ ਜਾ ਰਹੇ ਆ ਉਹ ਵੀਡੀਓ ਜ਼ਰੂਰ ਦੇਖਣ ਸੋ ਦੈਟ ਉਹਨਾਂ ਨੂੰ ਆਈਡੀਆ ਹੋ ਜਾਏ ਕਿ ਜਿਹੜਾ ਐਗਜ਼ਾਮ ਹੈ ਉਹ ਕਿਸ ਤਰ੍ਹਾਂ ਦਾ ਪੁੱਛਿਆ ਜਾਣਾ ਹੈ। ਸੋ ਇਹ ਦੇਖੋ ਤੁਸੀਂ, ਇਹ ਜਿਹੜਾ ਨੋਟਿਸ ਹੈ ਰਿਗਾਰਡਿੰਗ ਦਾ ਇੰਸਟਰਕਸ਼ਨ ਜਿਹੜਾ ਹੈ ਸਾਈਟ 'ਤੇ ਅਪਲੋਡ ਕੀਤਾ ਗਿਆ। ਸੋ ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੀ ਦੱਸਿਆ ਗਿਆ। ਜਨਰਲ ਇੰਸਟਰਕਸ਼ਨ ਜਿਹੜੀ ਦਿੱਤੀ ਗਈ ਉਸ ਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਪੰਜਾਬੀ ਐਂਡ ਇੰਗਲਿਸ਼ ਦਾ ਟਾਈਪਿੰਗ ਟੈਸਟ ਹੋਏਗਾ ਉਹ 10 ਮਿੰਟਸ ਦਾ ਹੋਏਗਾ, ਅਤੇ ਪੰਜਾਬੀ ਐਂਡ ਜਿਹੜਾ ਇੰਗਲਿਸ਼ ਟਾਈਪਿੰਗ ਟੈਸਟ ਹੋਏਗਾ ਉਹ ਕੰਪਿਊਟਰ ਜਿਹੜਾ ਸੋਫਟਵੇਅਰ ਹੋਏਗਾ ਉਸ ਦੇ ਉੱਪਰ ਲਿਆ ਜਾਏਗਾ, ਅਤੇ ਟਾਈਪਿੰਗ ਟੈਸਟ ਜਿਹੜਾ ਹੈ ਅਵੈਲਿਊਏਟ ਕਿਸ ਦੇ ਦੁਆਰਾ ਕੀਤਾ ਜਾਏਗਾ, ਸੋਫਟਵੇਅਰ ਦੇ ਦੁਆਰਾ, ਔਰ ਰਿਜ਼ਲਟ ਜਿਹੜਾ ਹੈ ਟਾਈਪਿੰਗ ਸੋਫਟਵੇਅਰ ਦੇ ਦੁਆਰਾ ਉਦੋਂ ਹੀ ਨਾਲ ਦੀ ਨਾਲ ਤੁਹਾਨੂੰ ਸ਼ੋ ਹੋ ਜਾਏਗਾ ਇਨਕਲੂਡਿੰਗ ਆਲ ਟਾਈਪ ਆਫ ਟਾਈਪਿੰਗ ਐਰਰਸ, ਅਤੇ ਜਿਹੜੇ ਤੁਸੀਂ ਐਰਰਸ ਕਰੋਗੇ ਉਹ ਵੀ ਨਾਲ ਦੀ ਨਾਲ ਤੁਹਾਨੂੰ ਸ਼ੋ ਹੋ ਜਾਣਗੇ। ਉਸ ਤੋਂ ਇਲਾਵਾ ਕੈਂਡੀਡੇਟਸ ਜਿਹੜਾ ਹੈ ਉਸਨੂੰ ਪੰਜਾਬੀ ਜਿਹੜਾ ਪੈਸੇਜ ਜਿਹੜਾ ਹੈ ਟਾਈਪ ਕਰਨਾ ਉਹ ਕਰਨਾ ਯੂਨੀਕੋਡ ਰਾਵੀ ਫੌਂਟ ਦੇ ਵਿੱਚ, ਅਤੇ ਪੰਜਾਬੀ ਜਿਹੜਾ ਪੈਰਾ ਹੋਏਗਾ ਉਹ ਕੰਪੋਜ਼ ਹੋਏਗਾ ਕਰੈਕਟਰਸ ਜਿਹੜੇ ਕਿ ਗੁਰਮੁਖੀ ਤੋਂ ਲਏ ਹੋਣਗੇ, ਇੰਗਲਿਸ਼ ਨੰਬਰਸ ਅਤੇ ਪੰਕਚੁਏਸ਼ਨ ਮਾਰਕਸ ਤੋਂ। ਕੈਂਡੀਡੇਟਸ ਜਿਹੜੇ ਆ ਉਹਨਾਂ ਨੂੰ ਐਗਜ਼ੈਕਟਲੀ ਸੇਮ ਮੈਟਰ ਟਾਈਪ ਕਰਨਾ ਹੈ ਜੋ ਉਹਨਾਂ ਨੂੰ ਦਿੱਤਾ ਹੋਏਗਾ। ਹੁਣ ਕੁਐਸਚਨ ਆਉਂਦਾ ਹੈ ਕਿ ਕਲੀਅਰ ਟੈਸਟ ਕਰਨ ਦੇ ਲਈ ਕਿੰਨੀ ਸਪੀਡ ਚਾਹੀਦੀ ਹੈ। ਸੋ ਕੈਂਡੀਡੇਟ ਦੀ ਜਿਹੜੀ ਮਿਨੀਮਮ ਸਪੀਡ ਹੈ ਉਹ ਨੈਟ ਟਾਈਪਿੰਗ ਸਪੀਡ 30 ਵਰਡਸ ਦੀ ਹੋਣੀ ਚਾਹੀਦੀ ਹੈ ਪਰ ਮਿੰਟ। ਇਸ ਦੇ ਵਿੱਚ ਜਿਹੜੀ ਹੈ ਮੈਕਸੀਮਮ 8% ਮਿਸਟੇਕਸ ਹੈ ਜਿਹੜੀ ਤੁਸੀਂ ਕਮਿਟ ਕਰ ਸਕਦੇ ਹੋ, ਉਹ ਪਰਮਿਜ਼ੇਬਲ ਹੈ ਟੂ ਪਾਸ ਦੀ ਟੈਸਟ, ਮੀਨਿੰਗ ਦੈਟ ਦੇਅਰ ਬਾਈ ਐਟ ਲੀਸਟ 92% ਐਕੂਰੇਸੀ ਇਜ਼ ਰਿਕੁਆਇਰਡ। ਮਤਲਬ ਕਿ ਜਿਹੜੀ ਤੁਸੀਂ ਹੈ ਤੁਹਾਨੂੰ 92% ਐਕੂਰੇਸੀ ਮੈਟਰ ਦੇ ਵਿੱਚ ਚਾਹੀਦੀ ਹੈ ਇਨ ਐਡੀਸ਼ਨ ਟੂ ਦੀ ਟਾਈਪਿੰਗ ਸਪੀਡ। ਓਕੇ, ਸੋ ਨੈਕਸਟ ਜਿਹੜਾ ਹੈ ਅੱਗੇ ਤੁਸੀਂ ਧਿਆਨ ਦੇਣਾ ਹੈ, ਪ੍ਰੋਪਰ ਕੇਅਰ ਤੁਸੀਂ ਜਿਹੜੀ ਰੱਖਣੀ ਹੈ ਉਹ ਕਿਸ ਲਈ ਰੱਖਣੀ ਹੈ, ਟੇਕਨ ਫॉर ਸਪੇਸਿਸ। ਜਦੋਂ ਤੁਸੀਂ ਸਪੇਸਿਸ 'ਤੇ ਜਿਹੜੇ ਹੈ ਪੰਕਚੁਏਸ਼ਨ ਮਾਰਕਸ ਟਾਈਪ ਕਰਨੇ ਆ ਤਾਂ ਤੁਸੀਂ ਸਪੇਸਿਸ ਦੀ ਪ੍ਰੋਪਰ ਕੇਅਰ ਰੱਖਣੀ ਹੈ। ਅਗਰ ਤੁਸੀਂ ਰੋਂਗ ਸਪੇਸਿਸ ਜਿਹੜੀ ਹੈ ਪੰਕਚੁਏਸ਼ਨ ਮਾਰਕਸ ਦੇ ਰੋਂਗ ਸਪੇਸਿਸ ਪੰਕਚੁਏਸ਼ਨ ਮਾਰਕਸ ਦੇ ਵਿੱਚ ਪਾ ਦਿੰਦੇ ਹੋ ਤਾਂ ਉਹ ਜਿਹੜੀ ਹੈ ਟਰੀਟ ਕੀਤੀ ਜਾਏਗੀ ਸਪੇਸ ਐਰਰ ਟਰੀਟ ਕੀਤੀ ਜਾਏਗੀ। ਇਸ ਤੋਂ ਇਲਾਵਾ ਲਗਾ ਮਾਤਰਾ ਜਾਂ ਹਾਫ ਕਰੈਕਟਰਸ ਜਿਹੜੇ ਪੰਜਾਬੀ ਦੇ ਵਿੱਚ ਟਾਈਪ ਹੁੰਦੇ ਆ, ਅਗਰ ਉਹ ਪ੍ਰੋਪਰ ਪੋਜੀਸ਼ਨਸ 'ਤੇ ਨਹੀਂ ਹੈਗੇ ਜਾਂ ਫਿਰ ਕੋਈ ਕਰੈਕਟਰ ਆਪਾਂ ਛੱਡ ਦਿੱਤਾ ਹੈ ਜਾਂ ਫਿਰ ਕੋਈ ਆਪਾਂ ਜਿਹੜਾ ਹੈ ਐਡੀਸ਼ਨਲ ਕਰੈਕਟਰਸ ਐਡ ਕਰ ਦਿੱਤੇ ਆ ਤਾਂ ਉਹ ਜਿਹੜੀ ਹੈ ਉਹ ਜਿਹੜਾ ਕੰਪਲੀਟ ਵਰਡ ਹੈ ਉਸਨੂੰ ਰੋਂਗ ਮੰਨਿਆ ਜਾਏਗਾ। ਸੋ ਤੁਸੀਂ ਇਹ ਧਿਆਨ ਰੱਖਣਾ ਹੈ। ਅਗਰ ਲਗਾ ਮਾਤਰਾ ਕੋਈ ਜਿਹੜਾ ਹਾਫ ਕਰੈਕਟਰ ਹੈ ਉਹ ਤੁਸੀਂ ਪ੍ਰੋਪਰ ਪੋਜੀਸ਼ਨ 'ਤੇ ਨਹੀਂ ਪਾ ਰਹੇ ਜਾਂ ਤੁਸੀਂ ਓਮਿਟ ਕਰ ਦਿੰਦੇ ਹੋ, ਛੱਡ ਦਿੰਦੇ ਹੋ, ਜਾਂ ਫਿਰ ਤੁਸੀਂ ਐਡੀਸ਼ਨਲ ਕਰੈਕਟਰ ਆਪਣੇ ਵੱਲੋਂ ਕੁਛ ਵਾਧੂ ਜਾਂ ਫਾਲਤੂ ਅੱਖਰ ਐਡ ਕਰ ਦਿੰਦੇ ਹੋ ਤਾਂ ਉਹ ਜਿਹੜਾ ਹੈ ਵਰਡ ਟ੍ਰੀਟਡ ਐਸ ਕੈਂਸਲਡ, ਮਤਲਬ ਉਸਨੂੰ ਕੈਂਸਲ ਟ੍ਰੀਟ ਕੀਤਾ ਜਾਏਗਾ। ਉਸ ਤੋਂ ਇਲਾਵਾ ਕੁਛ ਕੀਜ਼ ਹੈ ਜਿਹੜੀ ਕੀਬੋਰਡ ਦੀ ਉਹ ਜਿਹੜੇ ਤੁਹਾਡੇ ਰੈਲੀਵੈਂਟ ਨਹੀਂ ਹੋਣਗੀਆਂ ਟਾਈਪਿੰਗ ਟੈਸਟ ਸੋਫਟਵੇਅਰ ਦੇ, ਉਹ ਜਿਹੜੀ ਹੈ ਫੰਕਸ਼ਨਲ ਨਹੀਂ ਹੋਣਗੀਆਂ ਟਾਈਪਿੰਗ ਟੈਸਟ ਦੇ ਵਿੱਚ। ਹੁਣ ਗੱਲ ਕੀਤੀ ਜਾਏ ਟਾਈਪਿੰਗ ਸੋਫਟਵੇਅਰ ਹੈ ਜਿਹੜਾ ਉਹ ਕੁਝ ਕੰਬੀਨੇਸ਼ਨ ਮਤਲਬ 올 ਰਿਕਾਰਡ ਕਰੇਗਾ ਕੀ ਕੰਬੀਨੇਸ਼ਨ ਜਿਹੜਾ ਕਿ ਕੀ ਕੰਬੀਨੇਸ਼ਨਸ ਜਿਹੜੇ ਕਿ ਕੈਂਡੀਡੇਟ ਪ੍ਰੈਸ ਕਰਨਗੇ। ਸੋ ਕੈਂਡੀਡੇਟਸ ਜਿਹੜੇ ਹੈ ਉਹਨਾਂ ਨੂੰ ਖਾਸ ਧਿਆਨ ਰੱਖਣਾ ਹੈ ਕਿ ਕੋਈ ਵੀ ਅਲੀਗਲ ਕੰਬੀਨੇਸ਼ਨ ਜਿਹੜਾ ਹੈ ਟਾਈਪਿੰਗ ਟਾਈਮ ਜਿਹੜਾ ਹੈ ਕੀਬੋਰਡ ਤੋਂ ਪ੍ਰੈਸ ਨਾ ਕਰਨ, ਲਾਈਕ ਕਿ ਮਾਈਕਰੋਸੋਫਟ ਵਿੰਡੋ ਕੀ ਕੰਬੀਨੇਸ਼ਨ ਬਿਲਕੁਲ ਪ੍ਰੈਸ ਨਾ ਕੀਤੇ ਜਾਣ, ਲਾਈਕ ਵਿੰਡੋਜ਼ ਪਲੱਸ ਐਲ ਪ੍ਰੈਸ ਨਾ ਕੀਤਾ ਜਾਏ, ਕੰਟਰੋਲ ਅਲਟ ਪਲੱਸ ਡਿਲੀਟ ਪ੍ਰੈਸ ਨਾ ਕੀਤਾ ਜਾਏ। ਅਗਰ ਇਸ ਤਰ੍ਹਾਂ ਦਾ ਕੋਈ ਐਕਸ਼ਨ ਸਟੂਡੈਂਟ ਦੁਆਰਾ ਹੋ ਜਾਂਦਾ ਹੈ ਤਾਂ ਉਹ ਖੁਦ ਰਿਸਪੌਂਸੀਬਲ ਹੈ ਆਪਣੇ ਲੋਸ ਆਫ ਟਾਈਮ ਦੇ ਲਈ ਅਤੇ ਹੋਰ ਇਨਕਨਵੀਨੀਅੰਸ ਜਿਹੜੀ ਵੀ ਟਾਈਪਿੰਗ ਟੈਸਟ ਦੌਰਾਨ ਆਉਂਦੀ ਹੈ। ਅਗਰ ਐਸਾ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੈਂਡੀਡੇਟ ਨੂੰ ਐਕਸਟਰਾ ਟਾਈਮ ਨਹੀਂ ਦਿੱਤਾ ਜਾਏਗਾ ਇਸ ਕੇਸ ਦੇ ਵਿੱਚ। ਸੋ ਇਹ ਤਾਂ ਸੀ ਜਨਰਲ ਇੰਸਟਰਕਸ਼ਨਸ।
ਹੁਣ ਗੱਲ ਕਰਦੇ ਹਾਂ ਟਾਈਪਿੰਗ ਸਪੀਡ ਰਿਲੇਟਡ ਇੰਸਟਰਕਸ਼ਨ ਦੀ। ਸੋ ਜਿਹੜਾ ਟਾਈਪਿੰਗ ਸਪੀਡ ਰਿਲੇਟਡ ਇੰਸਟਰਕਸ਼ਨ ਹੈ ਉਸ ਦੇ ਵਿੱਚ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਦਾ ਕਿ ਜਿਹੜਾ ਟਾਈਪਿੰਗ ਟੈਸਟ ਲੈਣ ਦਾ ਫੋਰਮੈਟ ਹੈ ਉਹ ਅਗਰ ਤੁਸੀਂ PSSB ਦੀ ਕੋਈ ਵੀਡੀਓ PSSB ਦਾ ਟੈਸਟ ਦਿੱਤਾ ਹੋਏਗਾ ਕਲੈਰਕ ਦਾ, ਤਾਂ ਉਸ ਦੇ ਵਿੱਚ ਜੋ ਟਾਈਪਿੰਗ ਟੈਸਟ ਦਾ ਪੈਟਰਨ ਸੀ ਉਸੇ ਅਕੋਰਡਿੰਗ ਹੈ, ਚੰਕ ਸਿਸਟਮ ਦੇ ਅਕੋਰਡਿੰਗ ਜਿਹੜਾ ਟਾਈਪਿੰਗ ਟੈਸਟ ਲਿਆ ਜਾਣਾ ਹੈ। ਅਗਰ ਤੁਸੀਂ ਉਸਦੇ ਰਿਲੇਟਡ ਕਿਸੇ ਕੈਂਡੀਡੇਟ ਨੂੰ ਨਹੀਂ ਪਤਾ ਤਾਂ ਮੇਰੇ ਚੈਨਲ 'ਤੇ ਜਿਹੜਾ ਹੈ PSSB ਟਾਈਪਿੰਗ ਸੌਫਟਵੇਅਰ ਦਾ ਅਨਾਲਿਸਿਸ ਤੇ ਕਾਫੀ ਸਾਰੀ ਜਿਹੜੀ ਹੈ ਵੀਡੀਓਜ਼ ਪਈਆਂ। ਉਸ ਤੋਂ ਇਲਾਵਾ ਡੈਮੋ ਸੌਫਟਵੇਅਰ ਜਿਹੜਾ ਕਿ ਚੰਕ ਸਿਸਟਮ ਬੇਸਡ ਆ ਉਸ ਦੇ ਰਿਲੇਟਡ ਵੀ ਮੈਂ ਜਿਹੜੇ ਚੈਨਲ 'ਤੇ ਵੀਡੀਓ ਅਪਡੇਟ ਕੀਤੀ ਹੋਈ ਹੈ। ਸੋ ਤੁਸੀਂ ਉਹ ਵੀਡੀਓ ਜ਼ਰੂਰ ਦੇਖੋ। ਸੋ ਜਿਹੜੇ ਕੈਂਡੀਡੇਟ ਐਗਜ਼ਾਮ ਦੇਣ ਜਾ ਰਹੇ ਆ ਉਹਨਾਂ ਨੂੰ ਪਹਿਲੇ ਹੀ ਆਈਡੀਆ ਹੋ ਜਾਏ ਕਿ ਕਿਸ ਤਰ੍ਹਾਂ ਦਾ ਜਿਹੜਾ ਹੈ ਟਾਈਪਿੰਗ ਟੈਸਟ ਲਿਆ ਹੋਵੇਗਾ। ਸੋ ਜਿਹੜਾ ਇੱਥੇ ਮੈਂ ਦੱਸਦਾ ਕਿ ਜਿਹੜਾ ਵਰਡ ਹੈ ਉਹ ਉਸ ਨੂੰ ਕਿਸ ਤਰ੍ਹਾਂ ਮੰਨਿਆ ਜਾਂਦਾ ਹੈ, ਉਸ ਨੂੰ ਮੰਨਿਆ ਜਾਂਦਾ ਹੈ 5 ਕਰੈਕਟਰਸ ਦਾ, ਠੀਕ ਹੈ, ਇਨਕਲੂਡਿੰਗ ਸਪੇਸਿਸ ਐਂਡ ਪੰਕਚੁਏਸ਼ਨ ਮਾਰਕਸ। ਤੁਹਾਨੂੰ ਜਿਹੜਾ ਪੈਸੇਜ ਦਿੱਤਾ ਜਾਏਗਾ ਉਹ ਤੁਹਾਨੂੰ 3 ਲਾਈਨਸ ਸ਼ੋ ਹੋਣਗੀਆਂ ਇਨ ਦਾ ਫਾਰਮ ਆਫ ਚੰਕ ਸਿਸਟਮ। ਐਟ ਅ ਟਾਈਮ ਤੁਹਾਨੂੰ ਜਿਹੜਾ ਹੈ ਇੱਕ ਜਿਹੜਾ ਦਿਖੇਗਾ ਉਸ ਦੇ ਵਿੱਚ ਚੰਕ ਆਫ 3 ਲਾਈਨਸ ਜਿਹੜਾ ਹੈ ਐਟ ਅ ਟਾਈਮ ਸਕਰੀਨ 'ਤੇ ਤੁਹਾਨੂੰ ਦੇਖਣਗੀਆਂ ਅਤੇ ਤੁਸੀਂ ਜਿਹੜਾ ਹੈ ਮੈਟਰ ਜਿਹੜਾ ਹੈ ਉਸ ਤਰ੍ਹਾਂ ਹੀ ਐਗਜ਼ੈਕਟਲੀ ਟਾਈਪ ਕਰਨਾ। ਉਸ ਤੋਂ ਬਾਅਦ ਅਗਰ ਕੋਈ ਐਕਸਟਰਾ ਵਰਡ ਜਾਂ ਫਿਰ ਕੁਛ ਕਰੈਕਟਰਸ ਜਿਹੜੇ ਤੁਸੀਂ ਟਾਈਪ ਕਰਦੇ ਹੋ, ਠੀਕ ਹੈ, ਜਿਹੜੇ ਕਿ ਟੈਕਸਟ ਦੇ ਵਿੱਚ ਨਹੀਂ ਹੋਣਗੇ ਤਾਂ ਉਹ ਕੀ ਕੰਸੀਡਰ ਕੀਤਾ ਜਾਏਗਾ, ਮਿਸਟੇਕਸ ਕੰਸੀਡਰ ਕੀਤੀਆਂ ਜਾਣਗੀਆਂ। omission of any punctuation mark will also be treated a mistake। ਅਗਰ ਤੁਸੀਂ ਕੋਈ ਪੰਕਚੁਏਸ਼ਨ ਮਾਰਕ ਛੱਡ ਦਿੰਦੇ ਹੋ ਤਾਂ ਉਹ ਵੀ ਜਿਹੜਾ ਹੈ ਮਿਸਟੇਕ ਜਿਹੜੀ ਹੈ ਟਰੀਟ ਕੀਤੀ ਜਾਏਗੀ। ਸੋ ਮੇਨ ਗੱਲ ਧਿਆਨ ਦੇਣ ਵਾਲੀ ਹੈ ਕਿ ਤੁਹਾਨੂੰ ਚੰਕ ਸਿਸਟਮ 3 ਲਾਈਨਸ ਜਿਹੜੀਆਂ ਹੈ ਤੁਹਾਨੂੰ ਐਟ ਏ ਟਾਈਮ ਸਕਰੀਨ 'ਤੇ ਸ਼ੋ ਹੋਣਗੀਆਂ ਅਤੇ ਤੁਸੀਂ ਉਹ ਤਿੰਨੋਂ ਲਾਈਨਸ ਜਿਹੜੀਆਂ ਹੈ ਜਿਹੜੀ ਟਾਈਪ ਕਰਨੀ ਹੈ ਐਗਜ਼ੈਕਟਲੀ, ਅਤੇ ਦੈਨ ਤੁਸੀਂ ਜਿਹੜਾ ਹੈ ਐਂਟਰ ਕੀ ਪ੍ਰੈਸ ਕਰਕੇ ਨੈਕਸਟ ਚੰਕ 'ਤੇ ਮੂਵ ਕਰ ਸਕਦੇ ਹੋ। ਹੁਣ ਜਿਹੜੀ ਹੈ ਹਰ ਇੱਕ ਚੰਕ ਦੇ ਵਿੱਚ ਜਿਹੜੀ ਅਪਰੋਕਸੀਮੇਟਲੀ 32 ਤੋਂ ਲੈ ਕੇ 34 ਵਰਡਸ ਹੋਣਗੇ, 32 ਤੋਂ 34 ਵਰਡਸ ਜਿਹੜੇ ਹੈ ਇੱਕ ਚੰਕ ਦੇ ਵਿੱਚ ਹੋਣਗੇ ਅਤੇ ਤੁਸੀਂ ਜਿਹੜਾ ਹੈ ਟਾਈਪਿੰਗ ਦਾ 80% ਜਿਹੜਾ ਟੈਕਸਟ ਹੈ ਕਰੰਟ ਚੰਕ ਦੇ ਵਿੱਚ ਉਹ ਪਾਸ ਕਰਕੇ ਤੁਸੀਂ ਐਂਟਰ ਕੀ ਜਾਂ ਫਿਰ ਡਾਊਨ ਐਰੋ ਕੀ ਕਰ ਸਕਦੇ ਹੋ ਜਿਹੜਾ ਨੈਕਸਟ ਮੂਵ ਕਰਨ ਲਈ ਚੰਕ 'ਤੇ। ਸੋ ਇੱਥੇ ਜਿਹੜੀ ਹੈ ਪੈਨੈਲਿਟੀ ਵੀ ਹੈ ਸਕਿਪਿੰਗ ਕਰਨ ਦੀ ਵਰਡਸ ਨੂੰ। ਸੋ ਕੈਂਡੀਡੇਟ ਜਿਹੜਾ ਹੈ ਉਸਨੂੰ ਧਿਆਨ ਰੱਖਣਾ ਹੈ ਕਿ ਉਹ ਜਿਹੜੀ ਵੀ ਚੰਕ ਤੁਹਾਡੇ ਕੋਲ ਆ ਰਹੀ ਹੈ ਉਸਦੇ ਸਾਰੇ ਦੇ ਸਾਰੇ ਵਰਡਸ ਜਿਹੜੇ ਹੈ ਟਾਈਪ ਕਰੇ। ਔਰ ਜਦੋਂ ਤੁਸੀਂ ਐਡੀਟਿੰਗ ਕਰਨੀ ਹੈ ਟੈਕਸਟ ਦੇ ਵਿੱਚ, ਸਪੋਜ਼ ਕਰੋ ਕਿ ਟੈਕਸਟ ਟਾਈਪ ਕਰਦੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਤੁਸੀਂ ਐਡੀਟਿੰਗ ਕਰਨੀ ਹੈ ਤਾਂ ਤੁਸੀਂ ਕੀ ਕਰਨਾ, ਅਪ ਐਰੋ ਕੀ ਤੁਸੀਂ ਯੂਜ਼ ਕਰ ਸਕਦੇ ਹੋ ਪ੍ਰੀਵੀਅਸ ਜਿਹੜੀ ਲਾਈਨਸ ਹੈ ਉਹਨਾਂ 'ਤੇ ਮੂਵ ਕਰਨ ਲਈ। ਇਸ ਤੋਂ ਇਲਾਵਾ ਤੁਸੀਂ ਪੇਜ ਅਪ ਐਂਡ ਡਾਊਨ ਕੀਜ਼ ਯੂਜ਼ ਕਰ ਸਕਦੇ ਹੋ ਅਗਰ ਤੁਸੀਂ ਪ੍ਰੀਵੀਅਸ ਚੰਕ 'ਤੇ ਜਾਣਾ ਜਾਂ ਫਿਰ ਤੁਸੀਂ ਨੈਕਸਟ ਚੰਕ 'ਤੇ ਜਾਣਾ। ਸੋ ਇਹ ਸੀ ਟਾਈਪਿੰਗ ਟੈਸਟ ਦੇ ਪੈਟਰਨ ਦਾ। ਹੁਣ ਕੁਝ ਮਿਸਟੇਕਸ ਬਾਰੇ ਦੱਸ ਦਿੰਦੀ ਹਾਂ ਤੁਹਾਨੂੰ, ਜਿਵੇਂ ਕਿ ਸਪੇਸਿਸ, ਨੰਬਰਸ, ਲੈਟਰਸ ਜਾਂ ਫਿਰ ਪੰਕਚੁਏਸ਼ਨ, ਐਂਟਰ ਕੀ, ਇਹ ਸਾਰੇ ਜਿਹੜੇ ਹੈ ਇਹ ਕਾਊਂਟ ਕੀਤੇ ਜਾਣਗੇ ਤੁਹਾਡੇ ਐਸ ਕਰੈਕਟਰਸ ਫॉर ਕੈਲਕੂਲੇਟਿੰਗ ਦੀ ਗਰੋਥ ਸਪੀਡ। ਸੋ ਇਹ ਸਾਰੇ ਸਪੇਸਿਸ, ਨੰਬਰਸ, ਲੈਟਰਸ, ਪੰਕਚੁਏਸ਼ਨ ਮਾਰਕਸ ਐਂਡ ਐਂਟਰ ਕੀ ਇਹ ਸਾਰੇ ਤੁਹਾਡੇ ਹੈ ਕਰੈਕਟਰਸ ਕਾਊਂਟ ਹੋਣਗੇ। ਪਰ ਅਗਰ ਤੁਸੀਂ ਐਕਸਟਰਾ ਸਪੇਸ ਪਾ ਦਿੰਦੇ ਹੋ, ਐਕਸਟਰਾ ਐਂਟਰ ਕੀ ਪ੍ਰੈਸ ਕਰਦੇ ਹੋ ਜਾਂ ਫਿਰ ਕੋਈ ਫੰਕਸ਼ਨ ਕੀ ਲਾਈਕ ਸ਼ਿਫਟ ਦੱਬ ਦਿੰਦੇ ਹੋ, ਅਲਟ ਦੱਬ ਦਿੰਦੇ ਹੋ ਜਾਂ ਫਿਰ ਬੈਕ ਸਪੇਸ, ਇਹ ਜਿਹੜੀ ਹੈ ਤੁਹਾਡੀ ਸਪੀਡ ਕਾਊਂਟ ਨਹੀਂ ਕਰੇਗੀ। ਸੋ ਅਗਰ ਤੁਸੀਂ ਐਕਸਟਰਾ ਸਪੇਸ ਪਾਤੀ ਹੈ, ਐਕਸਟਰਾ ਐਂਟਰ ਕੀ ਪ੍ਰੈਸ ਹੋਗੀ ਤਾਂ ਤੁਸੀਂ ਉਸ ਦੇ ਰਿਲੇਟਡ ਕੋਈ ਟੈਨਸ਼ਨ ਨਹੀਂ ਲੈਣੀ ਬਿਕੋਜ਼ ਇਹ ਜਿਹੜੀ ਹੈ ਕਾਊਂਟ ਨਹੀਂ ਹੋਏਗੀ। ਗੱਲ ਕਰਦੇ ਹਾਂ ਵੋਵਲਸ ਦੀ, ਤਾਂ ਵੋਵਲਸ ਤੁਹਾਨੂੰ ਪਤਾ ਹੀ ਹੈ ਕਿਹੜੇ ਹੈ, ਕੌਨਸੋਨੈਂਟ ਜਿਹੜੇ ਹੈ ਜਾਂ ਫਿਰ ਮਾਤਰਾ, ਠੀਕ ਹੈ। ਮਾਤਰਾ ਜਿਹੜੀਆਂ ਆਉਂਦੀ ਆ ਆ ਦੀ ਮਾਤਰਾ, ਬਿਹਾਰੀ, ਸਿਆਰੀ, ਇਹ ਵਾਲੀਆਂ ਹੋ ਗਈਆਂ ਜਿਹੜੀਆਂ। ਉਸ ਤੋਂ ਇਲਾਵਾ ਅੱਧਕ ਹੋ ਗਈ, ਬਿੰਦੀ ਹੋ ਗਈ, ਟਿੱਪੀ ਹੋ ਗਈ, ਹਾਫ ਕਰੈਕਟਰਸ ਹੋ ਗਏ, ਬਿੰਦੀ ਕਰੈਕਟਰਸ ਹੋ ਗਏ, ਠੀਕ ਹੈ। ਇਹ ਜਿਹੜੇ ਹੈ ਸਿੰਗਲ ਕਰੈਕਟਰ ਮੰਨੇ ਜਾਂਦੇ ਆ। ਜਿਹੜਾ ਇਹ ਹੈ ਨਾ ਵੋਵਲਸ, ਕੌਨਸੋਨੈਂਟ, ਮਾਤਰਾ, ਅੱਧਕ, ਬਿੰਦੀ, ਟਿੱਪੀ, ਇਹ ਸਿੰਗਲ ਕਰੈਕਟਰ ਟਰੀਟ ਹੋਣੇ ਆ। ਸੋ ਅਗਰ ਟੋਟਲ ਨੰਬਰ ਆਫ ਕਰੈਕਟਰਸ ਆਪਾਂ ਦੇਖੀਏ ਪੰਜਾਬੀ ਵਰਡ ਆਸਰਾ ਦੇ ਵਿੱਚ ਤਾਂ ਇਹ 4 ਆ। ਉਹ ਕਿਸ ਤਰ੍ਹਾਂ, ਆ ਜਿਹੜਾ ਹੈ ਆ ਨੂੰ ਜਿਹੜਾ ਇਹ ਪਾਇਆ ਹੋਇਆ ਆ ਨੂੰ ਕਰਨਾ, ਇਹ ਐਸਾ ਸਿੰਗਲ ਕਰੈਕਟਰ ਜਿਹੜਾ ਹੈ ਕੰਸੀਡਰ ਕੀਤਾ ਗਿਆ ਬਿਕੋਜ਼ ਇਹ ਆਪਾਂ ਜਿਹੜਾ ਹੈ 2 ਵਰਡਸ ਦੇ ਕੋਂਬੀਨੇਸ਼ਨ ਨਾਲ ਨਹੀਂ ਪਾਉਂਦੇ, ਆਪਾਂ ਡਾਇਰੈਕਟਲੀ ਟਾਈਪ ਕਰਦੇ ਹਾਂ ਪੂਰਾ ਆ, ਸ, ਰਾ, ਠੀਕ ਹੈ। ਇਹ 4 ਕਰੈਕਟਰਸ ਕਾਊਂਟ ਹੋ ਗਏ। ਵਾਈਲ ਜਿਹੜਾ ਵਰਡ ਸ਼੍ਰੀ ਹੈ ਇਸ ਦੇ ਵਿੱਚ ਜਿਹੜੇ ਹੈ 3 ਕਰੈਕਟਰਸ ਹੈ ਬਿਕੋਜ਼ ਜਿਹੜਾ ਹੈ ਇਹ ਰੀ ਜਿਹੜਾ ਪੈਰ 'ਚ ਰਾਰਾ ਪਿਆ ਹੋਇਆ ਇਹ ਇੱਕ ਆਪਾਂ ਪੂਰਾ ਕਰੈਕਟਰ ਮੰਨਦੇ ਹਾਂ, ਅਤੇ ਸ ਪੈਰ 'ਚ ਰਾਰਾ ਅਤੇ ਬਿਹਾਰੀ, ਠੀਕ ਹੈ, 3 ਕਰੈਕਟਰਸ ਹੋ ਗਏ। ਇੱਕ ਹੋਰ ਗੱਲ ਧਿਆਨ ਦੇਣੀ ਹੈ, ਤੁਸੀਂ ਜਿਹੜੇ ਪੰਜਾਬੀ ਵੋਵਲਸ ਹੈ ਉਹਨਾਂ ਨੂੰ ਤੁਸੀਂ ਸਿੰਗਲ ਕਰੈਕਟਰ ਟਾਈਪ ਕਰਨਾ, ਸਿੰਗਲ ਕਰੈਕਟਰ ਦੇ ਫਾਰਮ 'ਚ ਟਾਈਪ ਕਰਨਾ। ਐਸਾ ਕੋਂਬੀਨੇਸ਼ਨ ਆਫ ਵੋਵਲ ਕੈਰੀਅਰ ਪਲੱਸ ਮਾਤਰਾ, ਮਤਲਬ ਐਵੇਂ ਨਹੀਂ ਕਰਨਾ ਤੁਸੀਂ ਪਹਿਲੇ ਊ ਪਾ ਦਿਓ
ठीक है। पहले ऊड़ा पाओ और फिर उसकी जिहड़ी है औंकड़ पाओ, या पहले ऊड़ा पा दो फिर दलैंकड़ पाओ, ਐਵੇਂ नहीं करना। तुसी पूरा जिहड़ा है ऊड़े औंकड़ ऊड़े दलैंकड़ ये जिहड़ा है जिहड़ा टाइप करना वोवल ये पूरा इक्को जिहड़ा है सिंगल करैक्टर दी फॉर्म दे विच टाइप करना है। सो इस तरह की मिसटेक तुसी कमिट नहीं करनी। ਤਾਂ ਜਿਹੜਾ ਊੜਾ ਹੈ ਆਪਾਂ ਨੂੰ ਪਤਾ ਹੈ ਸ਼ਿਫਟ ਪਲੱਸ ਜੀ ਨਾਲ ਪੈਂਦਾ ਹੈ, ਊੜੇ ਔਂਕੜ ਜਿਹੜਾ ਹੈ ਸ਼ਿਫਟ ਪਲੱਸ ਟੀ ਨਾਲ ਪੈਂਦਾ। ਤਾਂ ਤੁਸੀਂ ਇਸ ਤਰ੍ਹਾਂ ਨਹੀਂ ਪਾਉਣਾ ਕਿ ਤੁਸੀਂ ਪਹਿਲੇ ਊੜਾ ਪਾਓ ਅਤੇ ਫਿਰ ਜਿਹੜੀ ਹੈ ਔਂਕੜ ਪਾਓ, ਤੁਸੀਂ ਡਾਇਰੈਕਟਲੀ ਜਿਹੜਾ ਟਾਈਪ ਕਰਨਾ ਉਹ ਸ਼ਿਫਟ ਪਲੱਸ ਜੀ ਕਰਨਾ। ਇਸ ਤਰ੍ਹਾਂ ਹੀ ਤੁਸੀਂ ਅਦਰ ਕੋਂਬੀਨੇਸ਼ਨਸ ਟਾਈਪ ਕਰਨੇ ਆ। ਤਾਂ ਹੁਣ ਗੱਲ ਕਰਦੇ ਹਾਂ ਜਿਹੜੀ ਕੈਲਕੂਲੇਸ਼ਨਸ ਆਫ ਐਰਰਸ ਦੀ। ਕੈਲਕੂਲੇਸ਼ਨਸ ਐਰਰ ਜਿਹੜੀ ਹੈ ਕਿਵੇਂ ਜਿਹੜੀ ਕੰਸੀਡਰ ਕੀਤੀਆਂ ਜਾਣਗੀਆਂ। ਸੋ ਫੁੱਲ ਮਿਸਟੇਕ ਕਦੋਂ ਮੰਨੀ ਜਾਏਗੀ, ਅਗਰ ਤੁਸੀਂ ਕੋਈ ਵਰਡ ਜਿਹੜਾ ਹੈ ਓਮਿਟ ਕਰ ਦਿੰਦੇ ਹੋ, ਕੋਈ ਵਰਡ ਛੱਡ ਦਿੰਦੇ ਹੋ, ਜਾਂ ਫਿਰ ਤੁਸੀਂ ਕੋਈ ਰੋਂਗ ਵਰਡ ਜਿਹੜਾ ਹੈ ਐਡ ਕਰ ਦਿੰਦੇ ਹੋ, ਸਬਸਟੀਟਿਊਟ ਕਰ ਦਿੰਦੇ ਹੋ ਕੋਈ ਰੋਂਗ ਵਰਡ, ਜਿਹੜਾ ਵਰਡ ਤੁਹਾਡੇ ਟਾਈਪਿੰਗ ਟੈਸਟ ਦੇ ਵਿੱਚ ਨਹੀਂ ਦਿੱਤਾ ਹੋਇਆ ਤੁਸੀਂ ਉਹ ਵਰਡ ਜਿਹੜਾ ਹੈ ਟਾਈਪ ਕਰ ਦਿੰਦੇ ਹੋ, ਜਾਂ ਫਿਰ ਤੁਸੀਂ ਕੋਈ ਐਕਸਟਰਾ ਵਰਡ ਜਿਹੜਾ ਹੈ ਰੋਂਗ ਵਰਡ ਜਾਂ ਫਿਰ ਐਕਸਟਰਾ ਵਰਡ ਐਡ ਕਰ ਦਿੰਦੇ ਹੋ ਜਿਹੜਾ ਕਿ ਪੈਸਿਸ 'ਚ ਨਹੀਂ ਹੈ। ਪਹਿਲਾਂ ਅਸੀਂ ਸਬਸਟੀਟਿਊਟ ਕਰ ਦਿੰਦੇ ਹੋ, ਤੁਸੀਂ ਕਿਸੇ ਵਰਡ ਦੀ ਜਗ੍ਹਾ ਕੋਈ ਹੋਰ ਵਰਡ ਸਬਸਟੀਟਿਊਟ ਕਰ ਰਹੇ ਹੋ, ਠੀਕ ਹੈ। ਨੈਕਸਟ ਤੁਸੀਂ ਗਲਤ ਜਿਹੜਾ ਹੈ ਵਰਡ ਉਹ ਐਡ ਕਰ ਰਹੇ ਹੋ, ਤਾਂ ਇਸ ਕੇਸ ਦੇ ਵਿੱਚ 3 ਕੇਸਿਸ ਦੇ ਵਿੱਚ ਜਿਹੜੀ ਫੁੱਲ ਮਿਸਟੇਕ ਮੰਨੀ ਜਾਏਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਹਾਫ ਮਿਸਟੇਕ ਦੀ। ਹਾਫ ਮਿਸਟੇਕ ਕਿਵੇਂ ਆਏਗੀ, ਇਹ ਆਏਗੀ ਸਪੇਸਿੰਗ ਐਰਰ ਹੋਏਗਾ ਜਦੋਂ, ਜਿਵੇਂ ਕਿ ਤੁਸੀਂ ਕੋਈ ਸਪੇਸ ਪ੍ਰੋਵਾਈਡ ਨਹੀਂ ਕੀਤੀ ਜਦੋਂ ਤੁਸੀਂ 2 ਕਰੈਕਟਰਸ ਪਾਏ ਹੈ, ਠੀਕ ਹੈ। ਤੁਸੀਂ 2 ਕਰੈਕਟਰ ਇਕੱਠੇ ਪਾ ਦਿੱਤੇ, ਸਪੋਜ਼ ਕਰੋ ਪੰਜਾਬ ਐਂਡ ਯੂਨੀਵਰਸਿਟੀ ਤੁਹਾਡੇ ਕੋਲ ਆਇਆ ਸੀ, ਇਹ 2 ਕਰੈਕਟਰਸ ਦੇ ਵਿੱਚ ਸਪੇਸ ਸੀ, ਬਟ ਤੁਸੀਂ ਇਹਨਾਂ ਦੋਨੋਂ ਕਰੈਕਟਰਸ ਦੇ ਵਿੱਚ ਸਪੇਸ ਨਹੀਂ ਦਿੱਤੀ, ਤੁਸੀਂ ਪੰਜਾਬ ਯੂਨੀਵਰਸਿਟੀ ਇਕੱਠਾ ਪਾ ਦਿੱਤਾ, ਤਾਂ ਇਹ ਜਿਹੜੀ ਹੈ ਤੁਹਾਡੀ ਹਾਫ ਮਿਸਟੇਕ ਕਾਊਂਟ ਹੋਏਗੀ। ਇਸ ਤਰ੍ਹਾਂ ਹੀ ਅਗਰ ਤੁਸੀਂ ਕੋਈ 2 ਵਰਡ ਬਿਲਕੁਲ ਸਹੀ ਪਾਏ ਪਰ ਉਹਨਾਂ ਨੂੰ ਜਿਹੜਾ ਹੈ ਸਪੇਸ ਦੇ ਥਰੂ ਜਿਹੜਾ ਸਪਲਿਟ ਕਰਤਾ, ਠੀਕ ਹੈ। ਹੁਣ ਜਿਵੇਂ ਯੂਨੀਵਰਸਿਟੀ ਹੈ, ਤੁਸੀਂ ਪੂਰਾ ਨਾ ਪਾ ਕੇ ਇਸ ਨੂੰ ਯੂਨੀਵਰਸਿਟੀ ਪਾਇਆ, ਮਤਲਬ ਯੂਨੀ ਤੋਂ ਬਾਅਦ ਤੁਸੀਂ ਸਪੇਸ ਦੇ ਦਿੱਤੀ, ਤਾਂ ਇਹ ਵੀ ਜਿਹੜੀ ਹੈ ਹਾਫ ਮਿਸਟੇਕ ਕਾਊਂਟ ਹੋਏਗੀ। ਹੁਣ ਗੱਲ ਕਰਦੇ ਹਾਂ ਜਿਹੜੀ ਟਾਈਪਿੰਗ ਸਪੀਡ ਅਤੇ ਐਕੂਰੇਸੀ ਹੈ ਉਹ ਕਿਸ ਤਰ੍ਹਾਂ ਕੈਲਕੂਲੇਟ ਹੋਏਗੀ। ਸੋ ਗ੍ਰੋਸ ਕਰੈਕਟਰ ਜਿਹੜੇ ਇਹ ਮੈਂ ਤੁਹਾਨੂੰ ਜਿਹੜਾ ਹੈ ਪ੍ਰੋਪਰ ਦੱਸਦੀ ਹਾਂ ਕਿਵੇਂ ਕਾਊਂਟ ਹੋਏਗਾ। ਦੇਖੋ ਗ੍ਰੋਸ ਕਰੈਕਟਰ ਜਿਹੜੇ ਹੈ ਉਹ ਜਿੰਨੇ ਆਪਾਂ ਟੋਟਲ ਕਰੈਕਟਰਸ ਟਾਈਪ ਕਰਾਂਗੇ ਉਹਨਾਂ ਨੂੰ ਮੰਨਿਆ ਜਾਂਦਾ ਹੈ। ਐਰਰ ਕਰੈਕਟਰਸ ਹੁੰਦੇ ਆ ਕਿਉਂਕਿ ਆਪਾਂ ਜਿਹੜਾ ਵਰਡ ਹੈ ਇੱਕ ਵਰਡ ਉਸਨੂੰ ਆਪਾਂ 5 ਜਿਹੜਾ ਹੈ ਕਰੈਕਟਰਸ ਦਾ ਮੰਨ ਰਹੇ ਹਾਂ, ਠੀਕ ਹੈ। 5 ਲੈਟਰ ਵਰਡ ਲੈ ਕੇ ਚੱਲ ਰਹੇ ਹਾਂ, ਸੋ ਜਿੰਨੀ ਵੀ ਮਿਸਟੇਕਸ ਹੋਣਗੀਆਂ ਉਹਨਾਂ ਨੂੰ ਵਰਡ ਲੈਂਥ ਨਾਲ ਮਲਟੀਪਲਾਈ ਕੀਤਾ ਜਾਏਗਾ। ਨੈਟ ਕਰੈਕਟਰਸ ਕੱਢਣੇ ਹੋਣਗੇ ਤਾਂ ਗ੍ਰੋਸ ਕਰੈਕਟਰਸ ਦੇ ਵਿੱਚੋਂ ਐਰਰ ਕਰੈਕਟਰਸ ਨੂੰ ਜਿਹੜਾ ਹੈ ਮਾਈਨਸ ਕੀਤਾ ਜਾਏਗਾ। ਤਾਂ ਗ੍ਰੋਸ ਸਪੀਡ ਕਿਵੇਂ ਕੈਲਕੂਲੇਟ ਹੋਏਗੀ, ਗ੍ਰੋਸ ਕਰੈਕਟਰਸ डिवाइडेड बाय वर्ड लेंथ इंटू टेस्ट ड्यूरेशन, ठीक है। नैट स्पीड भी एवें ही काउंट होएगी, उस दे नीचे आप लवांगे नैट करैक्टर्स वर्ड लेंथ इंटू टेस्ट ड्यूरेशन। सो आप गल करते हैं हुण ਜਿਹੜਾ ਹੈ ਮੈਂ ਤੁਹਾਨੂੰ ਦੱਸਦੀ ਹਾਂ ਇਹ ਐਗਜ਼ੈਕਟਲੀ ਕਿ ਕਿਸ ਤਰ੍ਹਾਂ ਜਿਹੜਾ ਹੈ ਤੁਹਾਡੀ ਟਾਈਪਿੰਗ ਸਪੀਡ ਦੀ ਕੈਲਕੂਲੇਸ਼ਨ ਅਤੇ ਐਕੂਰੇਸੀ ਕਾਊਂਟ ਕੀਤੀ ਜਾਏਗੀ। ਸੋ ਇੱਥੇ ਤੁਸੀਂ ਐਗਜ਼ਾਮਪਲ ਦੇਖੋ, ਇੱਥੇ ਤੁਹਾਨੂੰ ਦਿੱਤਾ ਹੈ ਪੰਜਾਬੀ ਸਾਡੀ ਮਾਂ ਬੋਲੀ ਹੈ। ਹੁਣ ਇੱਥੇ ਆਪਾਂ ਜਿਹੜੇ ਹੈ ਵਰਡਸ ਲੈਟਰਸ ਕਾਊਂਟ ਕਰਦੇ ਹਾਂ ਕਿ ਗ੍ਰੋਸ ਕਰੈਕਟਰਸ ਕਿੰਨੇ ਆ। ਦੇਖੋ ਇੱਕ ਕਰੈਕਟਰ ਹੋ ਗਿਆ, ਉੱਪਰ ਟਿੱਪੀ 2, ਜੱਜੇ ਨੂੰ ਜੱਜਾ 3, ਕੰਨਾ 4, ਬੀ, ਠੀਕ ਹੈ 5, ਬੱਬਾ 5, ਬਿਹਾਰੀ 6, ਸਪੇਸ ਆ ਗਈ 7, ਸੱਸਾ 8, ਕੰਨਾ 9, ठीक है, डड्डा हो गया 10, बिहारी होगी 11, स्पेस 12, मम्मा 13, कन्ना और बिंदी, ठीक है ये हो गया 14, दैन स्पेस 15, बब्बा, ठीक है ये हो गया 16, ऊपर औंकड़ 17, ल ये हो गया 18, दैन बिहारी 19, दैन स्पेस 20, दैन हाहा ये हो गया 21, दैन दुलैंकड़ 22, दैन स्पेस 23, दैन डंडी 24। सो ये हो गए 24 करैक्टर। सो ये जोड़े है हुण आपां देखते हैं, सपोज करो कि तुहाडे कोल 2 मिनट्स का टाइम है टाइपिंग टैस्ट दे विच, ठीक है। तुसीं टाइम अपने अकॉर्डिंग लै सकते हो, करैक्टर्स अपने अकॉर्डिंग लै सकते हो। सो ये जिहड़ी है शॉर्ट एग्जाम्पल ਇਹ ਇੰਸਟਰਕਸ਼ਨਸ ਦੇ ਵਿੱਚ ਹੀ ਤੁਹਾਡੀ ਦਿੱਤੀ ਹੋਈ, ਮੈਂ ਤੁਹਾਨੂੰ ਇਸ ਨੂੰ ਪੂਰੀ ਤਰ੍ਹਾਂ ਐਕਸਪਲੇਨ ਕਰਦੀ ਹਾਂ। ਹੁਣ ਜਿਵੇਂ ਕਿ ਆਪਾਂ ਇੱਥੇ ਕਾਊਂਟ ਕੀਤਾ ਕਿ ਗ੍ਰੋਸ ਕਰੈਕਟਰਸ 24 ਹੈ, ਠੀਕ ਹੈ। ਸਪੋਜ਼ ਕਰ ਲਓ ਤੁਸੀਂ ਕੋਈ ਐਰਰ ਕਮਿਟ ਨਹੀਂ ਕੀਤੀ, ਤਾਂ ਨੈਟ ਕਰੈਕਟਰਸ ਕਿੰਨੇ ਹੋ ਗਏ ਤੁਹਾਡੇ। ਨੈਟ ਕਰੈਕਟਰਸ ਕਿਵੇਂ ਕੱਢਣੇ ਸੀ, ਗ੍ਰੋਸ ਕਰੈਕਟਰ ਮਾਈਨਸ ਐਰਰ ਕਰੈਕਟਰਸ, ਠੀਕ ਹੈ। ਗ੍ਰੋਸ ਕਰੈਕਟਰ ਤੋਂ ਆਪਾਂ ਐਰਰ ਕਰੈਕਟਰ ਜਿਹੜੇ ਹੈ ਮਾਈਨਸ ਕਰਤੇ, ਤਾਂ ਨੈਟ ਕਰੈਕਟਰਸ ਕਿੰਨੇ ਆ ਗਏ 24 ਜਿਹੜੇ ਹੈ ਨੈਟ ਕਰੈਕਟਰਸ ਆ ਗਏ। ਹੁਣ ਗ੍ਰੋਸ ਸਪੀਡ ਕਿਵੇਂ ਕੱਢਣੀ ਸੀ, ਗ੍ਰੋਸ ਸਪੀਡ ਕੱਢਣੀ ਸੀ ਜਿੰਨੇ ਜਿਹੜੇ ਹੈ ਆਪਣੇ ਨੈਟ ਕਰੈਕਟਰਸ ਹੈ, ਇਹ ਦੇਖੋ ਇੱਥੇ ਫਾਰਮੂਲਾ ਦਿੱਤਾ ਹੋਇਆ, जिन्ने अपने नैट ग्रोस करैक्टर्स हैं, जिन्ने अपने कोल ग्रोस करैक्टर्स हैं डिवाइडेड बाय वर्ड लेंथ। सो अपने कोल ग्रोस करैक्टर्स किन्ने सी 24 सी, और अपने कोल टाइम ड्यूरेशन जिहड़ी किन्नी है 2 मिनट्स सी। नीचे मैं तुहानूं दस्सिया सी कि मिनट्स नूं किस नाल डिवाइड करना, वर्ड लेंथ नाल। सो वर्ड लेंथ किन्नी है 5 नूं 2 मिनट्स के टाइम नाल डिवाइड किया हो गया 10,
ਤਾਂ ਵਰਡ ਕਿੰਨੀ ਆਈ ਸਪੀਡ 2.4 ਆਈ। ਬਟ ਜਦੋਂ ਆਪਾਂ ਸਪੀਡ ਕੈਲਕੂਲੇਟ ਕਰਨੀ ਆ ਉਦੋਂ ਆਪਾਂ ਜਿਹੜਾ ਹੈ ਪੁਆਇੰਟ ਤੋਂ ਪਿੱਛੇ ਵਾਲਾ ਜਿਹੜਾ ਪਾਰਟ ਹੈ ਉਹ ਨਹੀਂ ਲੈਣਾ, ਆਪਾਂ ਸਿਰਫ ਇੰਟੀਜ਼ਰ ਪਾਰਟ ਲੈਣਾ ਹੈ। ਤਾਂ ਇਸ ਕਰਕੇ 2.4 ਨਾ ਕਿ ਆਪਣੀ ਸਪੀਡ ਕਿੰਨੀ ਹੋਈ 2 ਵਰਡ ਪਰ ਮਿੰਟ। ਹੁਣ ਨੈਟ ਸਪੀਡ ਜਿਹੜੀ ਹੈ ਆਪਾਂ ਮੇਨ ਮੰਨਦੇ ਹਾਂ, ਤਾਂ ਨੈਟ ਸਪੀਡ ਜਿਹੜੀ ਹੈ ਉਹ ਕਿੰਨੀ ਹੋਏਗੀ, ਇਹ ਨੈਟ ਸਪੀਡ ਨੈਟ ਕਰੈਕਟਰਸ ਨੂੰ ਲੈ ਕੇ ਅਗੇਨ ਉਹੀ ਜਿਹੜਾ ਹੈ ਆਪਣਾ ਵਰਡ ਲੈਂਥ ਹੈ ਜਿਹੜੀ ਉਸਨੂੰ ਟਾਈਮ ਨਾਲ ਮਲਟੀਪਲਾਈ ਕਰਨਾ। ਤਾਂ ਇਹ ਕਿੰਨੀ ਆ ਗਈ, ਬਿਕੋਜ਼ ਕੋਈ ਕਰੈਕਟਰ ਜਿਹੜਾ ਐਰਰ ਨਹੀਂ ਸੀ, ਇਸ ਕਰਕੇ ਜਿਹੜੀ ਗਰੋਸ ਸਪੀਡ ਤੇ ਨੈਟ ਸਪੀਡ ਜਿਹੜੀ ਹੈ ਇੱਥੇ ਸੇਮ ਹੈ, ਬਟ ਵੈਰੀ ਕਰੇਗੀ ਅਕੋਰਡਿੰਗ ਟੂ ਐਰਰ ਕਰੈਕਟਰਸ। ਹੁਣ ਐਕੂਰੇਸੀ ਪਰਸੈਂਟੇਜ ਦੇਖੋ ਕਿਵੇਂ ਨਿਕਲੇਗੀ, ਜਿੰਨੀ ਵੀ ਤੁਹਾਡੀ ਜਿਹੜੀ ਹੈ ਨੈਟ ਸਪੀਡ ਆਈ ਹੈ, ਦੇਖੋ ਇੱਥੇ ਫਾਰਮੂਲਾ ਦਿੱਤਾ ਹੋਇਆ, ਜਿੰਨੀ ਵੀ ਤੁਹਾਡੀ ਨੈਟ ਕਰੈਕਟਰਸ ਆਏ ਉਸਨੂੰ 100 ਨਾਲ ਮਲਟੀਪਲਾਈ ਕਰਕੇ ਡਿਵਾਈਡ ਕਰਨਾ ਆਪਾਂ ਗਰੋਸ ਕਰੈਕਟਰਸ ਨਾਲ, ਠੀਕ ਹੈ। ਇਹ ਜਿਹੜੀ ਹੈ ਤੁਹਾਡੀ ਐਕੂਰੇਸੀ ਪਰਸੈਂਟੇਜ ਨਿਕਲੇਗੀ। ਸੋ ਇੱਥੇ ਦੇਖੋ ਤੁਸੀਂ, ਇੱਥੇ ਆਪਣੇ ਕੋਲ ਜਿਹੜਾ 100 ਹੈ ਇਹ ਆਪਾਂ ਮਲਟੀਪਲਾਈ ਕਰਨਾ ਹੈ, ਕਿਸ ਨਾਲ ਕਰਨਾ ਹੈ, ਗਰੋਸ ਕਰੈਕਟਰਸ ਨਾਲ 24 ਨਾਲ, ਡਿਵਾਈਡਡ ਬਾਏ ਇਹ ਹੈ ਗਰੋਸ ਕਰੈਕਟਰਸ। ਇੱਥੇ ਚੈੱਕ ਕਰ ਸਕਦੇ ਹੋ ਤੁਸੀਂ 100 ਪਲੱਸ ਨੈਟ ਕਰੈਕਟਰਸ, 100 ਨੂੰ ਨੈਟ ਕਰੈਕਟਰਸ ਨਾਲ ਮਲਟੀਪਲਾਈ ਕਰਕੇ ਡਿਵਾਈਡ ਕਰਨਾ ਹੈ ਗਰੋਸ ਕਰੈਕਟਰਸ ਨਾਲ। ਸੋ ਨੈਟ ਕਰੈਕਟਰਸ ਇੱਥੇ ਕਿੰਨੇ ਸੀ 24 ਡਿਵਾਈਡਡ ਬਾਈ ਗਰੋਸ ਕਰੈਕਟਰ। ਸੋ 100% ਐਕੂਰੇਸੀ ਸੀ, ਬਿਕੋਜ਼ ਇੱਥੇ ਕੋਈ ਗਲਤੀ ਨਹੀਂ ਸੀ। ਹੁਣ ਇੱਥੇ ਦੇਖੋ ਤੁਸੀਂ, ਉੱਪਰ ਸੀ ਪੰਜਾਬੀ, ਠੀਕ ਹੈ, ਇੱਥੇ ਆਪਾਂ ਕਰਤਾ ਪੰਜਾਬ ਸਾਡੀ ਮਾਂ ਬੋਲੀ ਹੈ। ਹੁਣ ਇੱਥੇ ਸਿਰਫ ਕੀ ਚੀਜ਼ ਦਾ ਫਰਕ ਪਿਆ, ਬਿਹਾਰੀ ਦਾ ਫਰਕ ਪਿਆ। ਸੋ ਇੱਕ ਕਰੈਕਟਰ ਆਪਣਾ ਘੱਟ ਗਿਆ, ਕਰੈਕਟਰ ਕਿੰਨੇ ਰਹਿ ਗਏ 23। ਤਾਂ ਆਪਣਾ ਐਰਰ ਕਰੈਕਟਰ ਜਿਹੜਾ ਹੈ ਪੂਰਾ ਪੰਜਾਬ ਹੁਣ ਗਲਤ ਮੰਨਿਆ ਜਾਏਗਾ, ਬਿਕੋਜ਼ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਅਗਰ ਤੁਸੀਂ ਕੋਈ ਕਰੈਕਟਰ ਜਿਹੜਾ ਹੈ ਓਮਿਟ ਕਰ ਦਿੰਦੇ ਹੋ, ਸੇਮ ਐਸ ਇਟ ਇਜ਼ ਨਹੀਂ ਪਾਉਂਦੇ, ਤਾਂ ਉਸ ਨੂੰ ਜਿਹੜਾ ਹੈ ਤੁਹਾਡੀ ਮਿਸਟੇਕ ਮੰਨਿਆ ਜਾਏਗਾ। ਸੋ ਇੱਥੇ ਐਰਰ ਕਰੈਕਟਰ ਜਿਹੜਾ ਹੋ ਗਿਆ, ਇੱਕ ਚੀਜ਼ ਦੀ ਗਲਤੀ ਹੋਈ ਹੈ, ਤਾਂ ਇਸ ਨੂੰ ਕਿਸ ਨਾਲ ਮਲਟੀਪਲਾਈ ਕੀਤਾ ਜਾਏਗਾ, ਵਰਡ ਲੈਂਥ ਨਾਲ। ਸੋ ਵਰਡ ਲੈਂਥ ਨਾਲ ਆਪਾਂ ਮਲਟੀਪਲਾਈ ਕੀਤਾ, 5 ਆ ਗਿਆ, 5 ਵਰਡ ਲੈਂਥ ਸੀ। ਤਾਂ ਹੁਣ ਆਪਾਂ ਗਰੋਸ ਕਰੈਕਟਰਸ ਦੇ ਵਿੱਚੋਂ ਨੈਟ ਕਰੈਕਟਰਸ ਕੱਢਣੇ ਆ, ਉਹ ਐਰਰ ਕਰੈਕਟਰਸ ਨੂੰ ਮਾਈਨਸ ਕਰ ਲਓ, ਤਾਂ ਮਾਈਨਸ ਕਰਕੇ ਕਿੰਨੇ ਆ ਗਏ 18 ਆ ਗਏ, ਠੀਕ ਹੈ। ਹੁਣ ਗਰੋਸ ਸਪੀਡ ਕੱਢਣੀ ਹੈ, ਤਾਂ ਗਰੋਸ ਕਰੈਕਟਰ ਡਿਵਾਈਡਡ ਬਾਏ ਵਰਡ ਲੈਂਥ ਇਨਟੂ ਟਾਈਮ, ਵਰਡ ਲੈਂਥ 5 ਹੈ, ਟਾਈਮ 2 ਹੈ। ਸੋ ਕਿੰਨੀ ਆ ਗਈ ਸਪੀਡ 2 ਵਰਡ ਪਰ ਮਿੰਟ, ਠੀਕ ਹੈ। ਹੁਣ ਇੱਥੇ ਦੇਖੋ 2.3 ਆਣੀ ਸੀ, 23 ਡਿਵਾਈਡਡ ਬਾਈ 10 2.3, ਬਟ ਆਪਾਂ ਸਿਰਫ ਇੰਟੀਜ਼ਰ ਪਾਰਟ ਲੈਣਾ। ਸੋ ਸਪੀਡ ਕਿੰਨੀ ਆ ਗਈ 2 ਵਰਡ ਪਰ ਮਿੰਟ। ਹੁਣ ਆਪਾਂ ਨੈਟ ਸਪੀਡ ਕੱਢਣੀ ਹੈ, ਨੈਟ ਸਪੀਡ ਕੀ ਆਏਗੀ, ਇਹ ਆਏਗੀ 18 ਜਿਹੜੇ ਕਿ ਨੈਟ ਕਰੈਕਟਰਸ ਆ ਆਪਣੇ ਕੋਲ, ਔਰ ਡਿਵਾਈਡਡ ਬਾਏ ਵਰਡ ਲੈਂਥ ਇਨਟੂ ਟਾਈਮ, ਠੀਕ ਹੈ। ਵਰਡ ਲੈਂਥ ਕਿੰਨਾ ਹੈ, ਵਰਡ ਲੈਂਥ ਆਪਣੇ ਕੋਲ 5 ਹੈ ਤੇ ਟਾਈਮ 2 ਹੈ। ਸੋ ਇੱਥੇ ਸਪੀਡ ਆ ਜਾਏਗੀ 1.8, ਬਟ ਆਪਾਂ ਇੰਟੀਜ਼ਰ ਪਾਰਟ ਲੈਣਾ। ਸੋ ਸਪੀਡ ਕਿੰਨੀ ਆ ਗਈ 1 ਵਰਡ ਪਰ ਮਿੰਟ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਡਿਫਰੈਂਸ਼ੀਏਟ ਬਿਟਵੀਨ ਗਰੋਸ ਸਪੀਡ ਐਂਡ ਨੈਟ ਸਪੀਡ ਦਾ ਡਿਫਰੈਂਸ ਦੇਖ ਲਵੋ, ਐਰਰ ਕਰੈਕਟਰ ਦੇ ਅਕੋਰਡਿੰਗ ਕਿਵੇਂ ਵੈਰੀ ਕਰਦਾ ਹੈ। ਸੋ ਇੱਥੇ ਐਕੂਰੇਸੀ ਪਰਸੈਂਟੇਜ ਅਗਰ ਆਪਾਂ ਕੱਢੀਏ ਤਾਂ ਇਹ ਆਏਗੀ 100 ਇੰਟੂ ਨੈਟ ਕਰੈਕਟਰਸ ਡਿਵਾਈਡਡ ਬਾਈ ਗਰੋਸ ਕਰੈਕਟਰ। ਸੋ ਇੱਥੇ ਦੇਖੋ ਐਕੂਰੇਸੀ ਕਿੰਨੀ ਡਾਊਨ ਹੋ ਗਈ, ਬਿਕੋਜ਼ ਆਫ 1 ਵਰਡ ਰੋਂਗ ਕਰਕੇ, ਠੀਕ ਹੈ। ਤਾਂ ਅੱਗੇ ਤੁਸੀਂ ਇਹ ਜਿਹੜੀ ਐਗਜ਼ਾਮਪਲਸ ਹੋਈਆਂ ਇਸ ਤਰ੍ਹਾਂ ਹੀ ਚੈੱਕ ਕਰ ਸਕਦੇ ਹੋ, ਜਿਵੇਂ ਇੱਥੇ ਸਾਡੀ ਲਿਖ ਕੇ ਮਾਂ ਬੋਲੀ ਹੈ, ਠੀਕ ਹੈ। ਇਹ ਜਿਹੜਾ ਹੈ ਐਕਸਟਰਾ ਵਰਡ ਟਾਈਪ ਹੋ ਗਿਆ, ਸਾਡੀ ਜਿਹੜਾ ਹੈ ਐਕਸਟਰਾ ਵਰਡ ਟਾਈਪ ਹੋ ਗਿਆ। ਤਾਂ ਇੱਥੇ ਅਗਰ ਆਪਾਂ ਗਰੋਸ ਕਰੈਕਟਰ ਜਿਹੜੇ ਹੈ ਕਾਊਂਟ ਕਰੀਏ ਤਾਂ ਇੱਥੇ ਆਉਣਾ ਸੀ ਪੰਜਾਬੀ ਸਾਡੀ ਮਾਂ ਬੋਲੀ ਹੈ। ਇੱਥੇ ਆਪਾਂ ਜਿਹੜਾ ਹੈ ਇਹ ਵਰਡ ਜਿਹੜਾ ਹੈ ਐਕਸਟਰਾ ਜਿਹੜਾ ਹੈ ਟਾਈਪ ਕਰ ਦਿੱਤਾ। ਸੋ ਇਹ ਵਰਡ ਜਿਹੜਾ ਐਕਸਟਰਾ ਟਾਈਪ ਹੋਇਆ ਹੈ ਇਹ ਤੁਸੀਂ ਦੇਖਣਾ ਹੈ। ਇੱਥੇ ਆਪਣੇ 24 ਕਰੈਕਟਰਸ ਮੰਨ ਰਹੇ ਸੀ, ਤਾਂ ਇੱਥੇ ਦੇਖੀਏ ਅਗਰ ਆਪਾਂ ਐੜਾ ਸੱਸਾ, ਠੀਕ ਹੈ, 25 26 27 28 29 30, ਤਾਂ ਇਹ ਜਿਹੜੇ ਵਰਡ ਹੈ 6 ਵਰਡ ਇੱਥੇ 24 ਦੇ ਵਿੱਚ ਆਪਾਂ ਹੋਰ ਐਡ ਕਰ ਲਈਏ, ਇੱਕ ਐੜਾ ਸੱਸਾ, ਠੀਕ ਹੈ, 25 26 ਸੱਸਾ 27 ਕੰਨਾ 28 ਡਿੱਡਾ 29 ਤੇ ਬਿਹਾਰੀ 30, ठीक है। 30 वर्ड्स मतलब बिहारी, ठीक है। 5 वर्ड्स ये जड़े हैं ऐसा काउंट हो गए, 29 वर्ड्स हो गए इनक्लू बिकॉज साडी दे विच 6 क्यों नहीं ले गए, क्योंकि आप जोड़ा एक करैक्टर है उसनूं 5 करैक्टर का वर्ड मान रहे हैं, ठीक है। बट एक्सट्रा जोड़ा है वर्ड अपने तो टाइप होया, ਤਾਂ ਇਸ ਕਰਕੇ ਜਿਹੜਾ ਹੈ ਇਹ ਵਰਡ ਜਿਹੜਾ ਇੱਥੇ ਆਪਾਂ ਐਕਸਟਰਾ ਕਾਊਂਟ ਕਰਕੇ ਇਸ ਨੂੰ ਰੋਂਗ ਮੰਨਿਆ ਜਾਵੇਗਾ। ਮੈਂ ਪਹਿਲੇ ਵੀ ਦੱਸਿਆ ਜਿਹੜੇ ਐਕਸਟਰਾ ਵਰਡ ਆਪਾਂ ਟਾਈਪ ਕਰਾਂਗੇ ਉਹ ਐਰਰ ਮੰਨੀ ਜਾਏਗੀ, ਕਿਉਂਕਿ ਆਪਾਂ ਇੱਥੇ ਇੱਕ ਐਕਸਟਰਾ ਵਰਡ ਟਾਈਪ ਕੀਤਾ, ਇਸ ਕਰਕੇ ਇਸ ਨੂੰ 5 ਨਾਲ ਮਲਟੀਪਲਾਈ ਕਰ ਲਓ। 5 ਜਿਹੜਾ ਕਰੈਕਟਰਸ ਹੈ 5 ਵਰਡ ਦਾ ਆਪਾਂ ਵਰਡ ਮੰਨ ਰਹੇ ਹਾਂ, ਇੱਕ 5 ਕਰੈਕਟਰਸ ਆ, ਤਾਂ ਇਹ ਹੋ ਗਿਆ 5 ਐਰਰ ਕਰੈਕਟਰਸ ਹੋ ਗਏ, ਠੀਕ ਹੈ। ਨੈਟ ਕਰੈਕਟਰ 'ਚੋਂ ਮਾਈਨਸ ਕੀਤਾ ਤਾਂ 24। ग्रोस स्पीड कितनी हो जाएगी, ग्रोस करैक्टर डिवाइडेड बाय 5 इंटू 2, 5 वर्ड लेंथ होगी, 2 टाइम हो गया तो 2 वर्ड पर मिनट स्पीड आ गई। नैट स्पीड कढ़िए तो अगेन ये जी है 2 वर्ड आ गई, ठीक है। हुण अगर आप एक्यूरेसी कढ़िए तो उत्थे एक्यूरेसी अपनी वैरी करेगी, क्योंकि आप जोड़ा एक वर्ड है वो रोंग जोड़ा है एक्सट्रा ऐड कर दिता है रोंग, तो इत्थे आएगा 100 इंटू नैट करैक्टर्स डिवाइडेड बाय ग्रोस करैक्टर्स, ठीक है। तो स्पीड एक्यूरेसी परसेंटेज कितनी आई 82.75 जी है अपनी एक्यूरेसी आई। सो सिमिलरली तुसी जिहड़ा है अगे
ਚੈੱਕ ਕਰ ਸਕਦੇ ਹੋ ਕੇਸਿਸ 4 ਨੂੰ। ਅਗਰ ਤੁਹਾਨੂੰ ਕੋਈ ਕੇਸ ਨਹੀਂ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਤਾਂ ਇਸ ਤਰ੍ਹਾਂ ਜਿਹੜੀ ਹੈ ਤੁਹਾਡੀ ਗਰੋ ਸਪੀਡ, ਨੈਟ ਸਪੀਡ, ਤੁਹਾਡੀ ਐਕੂਰੇਸੀ ਪਰਸੈਂਟੇਜ ਜਿਹੜੀ ਹੈ ਦੇਖੀ ਜਾਣੀ ਹੈ। ਸੋ ਚੰਕ ਸਿਸਟਮ ਜਿਹੜਾ ਹੈ ਤੁਹਾਡਾ ਸਿਸਟਮ ਰਹਿਣ ਵਾਲਾ ਹੈ। ਸੋ ਤੁਸੀਂ ਟਾਈਪਿੰਗ ਟੈਸਟ ਕੈਂਡੀਡੇਟਸ ਜਿਹੜੇ ਵੀ ਦੇਣ ਜਾ ਰਹੇ ਹੋ ਵੀਡੀਓ ਜ਼ਰੂਰ ਦੇਖੋ ਅਤੇ ਟਾਈਪਿੰਗ ਟੈਸਟ ਦੀ ਤਿਆਰੀ ਕਰ ਲਵੋ। ਮੈਂ ਸੁਜੈਸਟ ਕਰੂੰਗੀ ਕਿ ਤੁਸੀਂ PSSB ਦੇ ਰਿਲੇਟਿਡ ਜਿਹੜੀ ਮੇਰੇ ਚੈਨਲ 'ਤੇ ਵੀਡੀਓਜ਼ ਪਈਆਂ ਟਾਈਪਿੰਗ ਟੈਸਟ ਡੈਮੋ ਦੀ ਪਲੱਸ ਟਾਈਪਿੰਗ ਟੈਸਟ ਜਿਹੜਾ ਐਨਾਲਿਸਿਸ ਹੈ ਉਹ ਤੁਸੀਂ ਜ਼ਰੂਰ ਚੈੱਕ ਕਰਨਾ, ਬਿਕੋਜ਼ ਜਿਹੜਾ ਹੈ ਟਾਈਪਿੰਗ ਟੈਸਟ ਦਾ ਪੈਟਰਨ ਬਿਲਕੁਲ ਸੇਮ ਹੈ ਜਿਹੜਾ PSSB ਦੇ ਵਿੱਚ ਪੁੱਛਿਆ ਗਿਆ ਸੀ। ਸੋ ਅਗਰ ਤੁਹਾਨੂੰ ਟਾਈਪਿੰਗ ਟੈਸਟ ਦੇ ਰਿਲੇਟਿਡ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਹੁਣ ਗੱਲ ਕਰ ਲੈਂਦੇ ਹਾਂ ਟਾਈਪਿੰਗ ਟੈਸਟ ਦੇ ਸ਼ਡਿਊਲ ਦੀ। ਤਾਂ ਟਾਈਪਿੰਗ ਟੈਸਟ ਦਾ ਜਿਹੜਾ ਸ਼ਡਿਊਲ ਰਹੇਗਾ ਉਹ ਇਹ ਹੈ, ਟਾਈਪਿੰਗ ਟੈਸਟ ਦੇ ਵਿੱਚ ਜਿਹੜਾ ਸਟੈਨੋਗ੍ਰਾਫੀ ਦਾ ਟਾਈਪਿੰਗ ਟੈਸਟ ਦੇ ਲਈ ਕੈਂਡੀਡੇਟਸ ਨੂੰ ਕਾਲ ਕੀਤੀ ਗਈ ਹੈ। ਸਭ ਤੋਂ ਪਹਿਲੇ ਜਿਹੜੀ ਗੱਲ ਕਰਦੇ ਹਾਂ ਉਹ ਕਰ ਲੈਂਦੇ ਹਾਂ ਜਿਹੜੀ ਵੈਨਿਊ ਦੀ। ਤਾਂ ਜਿਹੜਾ ਟਾਈਪਿੰਗ ਟੈਸਟ ਹੋਣਾ ਉਹ ਤੁਹਾਨੂੰ ਪਤਾ 19 ਅਕਤੂਬਰ 2019 ਸੈਚਰਡੇ ਨੂੰ ਹੋਣਾ ਹੈ। ਇਹ ਹੋਣਾ ਕਿੱਥੇ ਹੈ? ਨਿੱਤਰ ਸੈਕਟਰ ਜਿਹੜਾ ਹੈ 26 ਨਿੱਤਰ ਜਿਹੜਾ ਹੈ ਨਿੱਤਰ ਨੇ ਟੈਸਟ ਜਿਹੜਾ ਹੈ ਕੰਡਕਟ ਕਰਨਾ ਹੈ। ਤਾਂ ਸੈਕਟਰ 26 ਚੰਡੀਗੜ੍ਹ ਜਿਹੜਾ ਹੈ ਤੁਹਾਡਾ ਵੈਨਿਊ ਰਹੇਗਾ ਟਾਈਪਿੰਗ ਟੈਸਟ ਦੇ ਲਈ। ਤਾਂ ਜਿਹੜੇ ਕੈਂਡੀਡੇਟਸ ਸਟੈਨੋਗ੍ਰਾਫੀ ਦੇ ਲਈ ਕਾਲ ਕੀਤੇ ਗਏ ਹਨ ਉਹ ਕਿਹੜੇ ਹੈ? ਜਨਰਲ ਕੈਂਡੀਡੇਟ ਕੈਟੇਗਰੀ ਕੈਂਡੀਡੇਟਸ ਜਿਹੜੇ ਹੈ ਉਹ 1 ਤੋਂ 33 ਨੰਬਰ ਤੱਕ ਕਾਲ ਕੀਤੇ ਗਏ ਹੈ। ਠੀਕ ਹੈ, ਮੈਰਿਟ ਰੈਂਕ ਦੇ ਅਕੋਰਡਿੰਗ 1 ਤੋਂ 33 ਤੱਕ ਕਾਲ ਕੀਤੇ ਗਏ ਹੈ। SC ਕੈਟੇਗਰੀ ਦੇ ਕੈਂਡੀਡੇਟਸ ਜਿਹੜੇ ਹੈ 1 ਤੋਂ 12 ਤੱਕ ਕਾਲ ਕੀਤੇ ਗਏ ਹੈ। BC ਕੈਟੇਗਰੀ ਦੇ ਜਿਹੜੇ ਹੈ 1 ਤੋਂ 6 ਤੱਕ ਕਾਲ ਕੀਤੇ ਗਏ ਹੈ। ਅਤੇ ESM ਜਨਰਲ ਕੈਟੇਗਰੀ ਕੈਂਡੀਡੇਟਸ ਜਿਹੜੇ ਹੈ ਉਹ 1 ਕਾਲ ਕੀਤਾ ਗਿਆ। ਇਵੇਂ ਹੀ ESM SC ਕੈਂਡੀਡੇਟ ਜਿਹੜਾ ਹੈ 1 ਕਾਲ ਕੀਤਾ ਗਿਆ। PH ਕੈਟੇਗਰੀ ਕੈਂਡੀਡੇਟਸ ਜਿਹੜੇ ਹੈ ਉਹ 3 ਕਾਲ ਕੀਤੇ ਗਏ ਹੈ। ਤਾਂ ਟਾਈਮਿੰਗਸ ਕੀ ਹੋਏਗੀ ਸਟੈਨੋਗ੍ਰਾਫੀ ਦੇ ਲਈ ਜਿਹੜੇ ਕੈਂਡੀਡੇਟਸ ਕਾਲ ਕੀਤੇ ਗਏ ਹੈ ਸਟੈਨੋਗ੍ਰਾਫੀ ਦੇ ਟਾਈਪਿੰਗ ਟੈਸਟ ਦੀ, ਉਹ ਹੈ 9:30 AM ਔਨਵਰਡਸ। ਤਾਂ ਇੱਥੇ ਇੰਸਟਰਕਸ਼ਨਸ ਦੱਸੀਆਂ ਹੋਈਆਂ ਕੁਛ ਟਾਈਪਿੰਗ ਟੈਸਟ 'ਤੇ ਜਦੋਂ ਤੁਸੀਂ ਜਾਓਗੇ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤਾਂ ਕੈਂਡੀਡੇਟਸ ਜਿਹੜੇ ਹੈ ਉਹਨਾਂ ਨੇ ਇਹ ਗੱਲ ਨੋਟ ਰੱਖਣੀ ਹੈ ਕਿ ਜਿਹੜਾ ਰਿਪੋਰਟਿੰਗ ਟਾਈਮ ਹੈ ਉਹ 9 ਵਜੇ ਹੈ। ਇਸ ਕਰਕੇ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਐਂਟਰ ਨਹੀਂ ਕੀਤਾ ਜਾਏਗਾ ਆਫਟਰ 9:30 AM। ਓਕੇ, ਸੋ ਸ਼ਾਰਪ 9 AM ਤੁਸੀਂ 9 AM ਤੋਂ ਪਹਿਲੇ ਜਿਹੜਾ ਹੈ ਜਾਂ 9 AM ਤੁਸੀਂ ਸੈਂਟਰ 'ਤੇ ਵੈਨਿਊ 'ਤੇ ਪਹੁੰਚ ਜਾਣਾ ਹੈ। ਨੈਕਸਟ ਹੈ ਜਿਹੜਾ ਕੈਂਡੀਡੇਟਸ ਨੂੰ ਕੰਪਿਊਟਰ ਕੀਬੋਰਡ ਅਤੇ ਮਾਊਸ ਦਾ ਪ੍ਰੋਵਾਈਡ ਕੀਤਾ ਹੀ ਜਾਏਗਾ। ਕੈਂਡੀਡੇਟ ਜਿਹੜਾ ਹੈ ਉਸ ਨੂੰ ਆਪਣੇ ਨਾਲ ਐਡਮਿਟ ਕਾਰਡ ਦੀ ਜਿਹੜੀ ਹੈ ਕਾਪੀ ਲੈ ਕੇ ਆਉਣੀ ਹੈ, ਜਿਹੜਾ ਕਿ ਰਿਟਨ ਟੈਸਟ ਦੇ ਟਾਈਮ 'ਤੇ ਉਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ ਸੀ। ਨਾਲ ਦੀ ਨਾਲ ਉਹਨਾਂ ਨੂੰ ਕੋਈ ਗਵਰਨਮੈਂਟ ਅਪਰੂਵਡ ਫੋਟੋ ਆਈਡੈਂਟੀਟੀ ਪ੍ਰੂਫ ਵੀ ਲੈ ਕੇ ਜਾਣਾ ਹੈ। ਠੀਕ ਹੈ, ਓਰੀਜਨਲ ਲੈ ਕੇ ਜਾਣਾ ਹੈ। ਉਸ ਤੋਂ ਇਲਾਵਾ ਕੈਂਡੀਡੇਟਸ ਜਿਹੜਾ ਹੈ ਅੱਗੇ ਦੱਸਿਆ ਹੋਇਆ ਕਿ ਕੈਂਡੀਡੇਟ ਦੀ ਜਿਹੜੀ ਟਾਈਪਿੰਗ ਟੈਸਟ ਦੇ ਲਈ ਐਡਮਿਸ਼ਨ ਹੈ ਉਹ ਪ੍ਰੋਵੀਜ਼ਨਲ ਹੈ। ਇਸ ਦਾ ਮਤਲਬ ਇਹ ਨਹੀਂ ਕਿ ਅਗਰ ਉਹ ਟਾਈਪਿੰਗ ਟੈਸਟ ਕਲੀਅਰ ਕਰ ਲੈਂਦਾ ਜਾਂ ਅਪੀਅਰ ਹੁੰਦਾ ਹੈ ਤਾਂ ਉਸਨੂੰ ਜੋਬ ਮਿਲੇਗੀ ਹੀ ਮਿਲੇਗੀ। ਇਹ ਜਿਹੜੀ ਹੈ ਜੋਬ ਮਿਲਣਾ ਟਾਈਪਿੰਗ ਟੈਸਟ ਤੋਂ ਬਾਅਦ ਜਿਹੜਾ ਹੈ ਫੁਲਫਿਲਮੈਂਟ ਕੁਆਲੀਫਿਕੇਸ਼ਨ ਦੀ, ਐਕਸਪੀਰੀਅੰਸ ਦੀ ਅਤੇ ਡਾਕੂਮੈਂਟ ਵੈਰੀਫਿਕੇਸ਼ਨ 'ਤੇ ਡਿਪੈਂਡ ਕਰੇਗਾ। ਸੋ ਸਭ ਤੋਂ ਨੈਕਸਟ ਹੈ ਜਿਹੜਾ ਕੈਂਡੀਡੇਟਸ ਨੂੰ ਆਪਣੇ ਜਿਹੜੇ ਸਿਗਨੇਚਰਸ ਕਰਨੇ ਆ ਅਟੈਂਡੈਂਸ ਸ਼ੀਟ 'ਤੇ, ਕੋਈ ਵੀ ਕਿਸੇ ਟਾਈਪ ਦਾ ਮੋਬਾਈਲ ਫੋਨ ਜਾਂ ਹਾਈਟੈਕ ਗੈਜਟਸ ਜਿਹੜੇ ਹੈ ਤੁਸੀਂ ਨਹੀਂ ਲੈ ਕੇ ਜਾਣੇ ਨਾਲ। ਅਗਰ ਕੈਂਡੀਡੇਟ ਕੋਲ ਐਵੇਂ ਦੇ ਗੈਜਟਸ ਮਿਲ ਜਾਂਦੇ ਆ ਤਾਂ ਉਸਨੂੰ ਡਿਸਕੁਆਲੀਫਾਈ ਕਰ ਦਿੱਤਾ ਜਾਏਗਾ। ਉਸ ਤੋਂ ਇਲਾਵਾ ਕੋਈ ਵੀ ਆਊਟਸਾਈਡਰ ਅਲਾਊਡ ਨਹੀਂ ਹੈ ਟਾਈਪਿੰਗ ਟੈਸਟ ਦੌਰਾਨ। ਅਤੇ ਉਸ ਤੋਂ ਇਲਾਵਾ ਪਿਨ ਡਰੋਪ ਸਾਇਲੈਂਸ ਤੁਸੀਂ ਟੈਸਟ ਦੇ ਟਾਈਮ ਰੱਖਣੀ ਹੈ। ਜਦੋਂ ਤੱਕ ਤੁਹਾਨੂੰ ਇਨਵੀਜੀਲੇਟਰ ਅਨਾਊਂਸ ਨਹੀਂ ਕਰਦਾ ਕਿ ਤੁਸੀਂ ਟੈਸਟ ਸਟਾਰਟ ਕਰ ਦਿਓ, ਤੁਸੀਂ ਉਦੋਂ ਤੱਕ ਟਾਈਪਿੰਗ ਟੈਸਟ ਸਟਾਰਟ ਨਹੀਂ ਕਰਨਾ। ਇਸ ਤਰ੍ਹਾਂ ਹੀ ਜਦੋਂ ਤੁਹਾਨੂੰ ਇੱਕ ਵਾਰੀ ਇਨਵੀਜੀਲੇਟਰ ਨੇ ਸਟਾਪ ਅਨਾਊਂਸ ਕਰਤਾ ਤਾਂ ਤੁਸੀਂ ਉਸ ਤੋਂ ਬਾਅਦ ਕੋਈ ਵੀ ਜਿਹੜਾ ਹੈ ਟਾਈਪਿੰਗ ਵਰਡ ਜਿਹੜਾ ਹੈ ਟਾਈਪ ਨਹੀਂ ਕਰੋਗੇ। ਠੀਕ ਹੈ, ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ ਅੱਗੇ ਦੱਸਿਆ ਗਿਆ ਕੈਂਡੀਡੇਟਸ ਜਿਹੜਾ ਹੈ ਕੰਪਿਊਟਰ ਮਸ਼ੀਨ ਨੂੰ ਆਪਣੀ ਪਹਿਲੇ ਹੀ ਚੈੱਕ ਕਰ ਲਵੇ ਅਗਰ ਉਸ ਬਿਫੋਰ ਕਿ ਉਹ ਟਾਈਪਿੰਗ ਜਿਹੜਾ ਹੈ ਸਟਾਰਟ ਕਰੇ। ਅਗਰ ਟਾਈਪਿੰਗ ਟੈਸਟ ਮਸ਼ੀਨ ਨੂੰ ਤੁਸੀਂ ਸਾਰੀ ਦੀ ਸਾਰੀ ਕੀਜ਼ ਜਿਹੜੀ ਹੈ ਪ੍ਰੈਸ ਕਰਕੇ ਦੇਖ ਲਵੋ ਤਾਂ ਜੋ ਤੁਹਾਨੂੰ ਆਈਡੀਆ ਹੋ ਜਾਏ ਕਿ ਜਿਹੜਾ ਟਾਈਪਿੰਗ ਕੀਬੋਰਡ ਹੈ ਤੁਹਾਡਾ ਉਹ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ ਅਤੇ ਉਸਦੀ ਸਾਰੀ ਕੀਜ਼ ਜਿਹੜੀ ਚੱਲਦੀਆਂ ਹੈ। ਅਗਰ ਤੁਸੀਂ ਸਾਰੀ ਕੀਜ਼ ਨੂੰ ਇੱਕੋ ਵਾਰੀ ਦੇ ਵਿੱਚ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਦੇ ਰਿਲੇਟਿਡ ਮੇਰੀ ਪੰਜਾਬੀ ਐਂਡ ਇੰਗਲਿਸ਼ ਦੀ ਵੀਡੀਓ, ਜਿਸ ਦੇ ਨਾਲ ਆਪਾਂ ਇੱਕ ਜਿਹੜਾ ਹੈ ਸੈਂਟੈਂਸ ਦੇ ਵਿੱਚ ਆਪਾਂ ਪੂਰੀ ਕੰਪਲੀਟ ਇੰਗਲਿਸ਼ ਦੀ ਅਤੇ ਪੰਜਾਬੀ ਦੀ ਕੀਜ਼ ਪ੍ਰੈਸ ਕਰ ਸਕਦੇ ਹਾਂ, ਤਾਂ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਉਹ ਪਈ ਹੋਈ ਹੈ। ਕਈ ਵਾਰੀ ਕੈਂਡੀਡੇਟਸ ਜਦੋਂ ਕੀਬੋਰਡ ਚੈੱਕ ਕਰਦੇ ਆ ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਉਹ ਕੀ ਐਸਾ ਲਿਖਣ ਕਿ ਜਿਸ ਨਾਲ ਉਹ ਸਾਰੀ ਜਿਹੜੀ ਹੈ ਕੀਬੋਰਡਸ ਦੀ ਕੀਜ਼ ਚੈੱਕ ਕਰ ਲੈਣ। ਸੋ ਕੀਬੋਰਡਸ ਦੀ ਕੀ ਚੈੱਕ ਕਰਨ ਦੇ ਲਈ ਇੰਗਲਿਸ਼ ਅਤੇ ਪੰਜਾਬੀ ਵਿੱਚ ਇੱਕ ਮੇਰੇ ਚੈਨਲ 'ਤੇ ਵੀਡੀਓ ਪਈ ਹੈ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਨੈਕਸਟ ਜਿਹੜਾ ਹੈ ਕੈਂਡੀਡੇਟਸ ਜਿਹੜੇ ਹੈ ਉਹਨਾਂ ਨੂੰ ਆਪਣੇ ਜਿਹੜੇ ਪ੍ਰਿੰਟ ਆਊਟ ਲੈਣਗੇ ਉਹ ਟਾਈਪਿੰਗ ਟੈਸਟ ਕਰਨ ਤੋਂ ਬਾਅਦ ਉਸ ਦਾ ਜਿਹੜਾ ਹੈ ਉਸ 'ਤੇ ਸਾਈਨ ਕਰਨੇ ਹੈ। ਠੀਕ ਹੈ, ਇਨ ਫਰੰਟ ਆਫ ਇਨਵੀਜੀਲੇਟਰ
ਔਰ ਜਦੋਂ ਉਹ ਵੈਨਿਊ ਲੀਵ ਕਰਨ ਲੱਗਣਗੇ। ਠੀਕ ਹੈ, ਹੁਣ ਗੱਲ ਕਰਦੇ ਹਾਂ ਉੱਪਰ ਜਿਹੜਾ ਆਪਾਂ ਡਿਸਕਸ ਕੀਤਾ ਸੀ ਉਹ ਸੀ ਸਟੈਨੋਗ੍ਰਾਫਰ ਦਾ, ਸਟੈਨੋਟਾਈਪਿਸਟ ਦਾ ਜਿਹੜਾ ਹੈ ਡਿਸਕਸ ਕੀਤਾ ਸੀ ਸ਼ਡਿਊਲ। ਹੁਣ ਸ਼ਡਿਊਲ ਜਿਹੜਾ ਡਿਸਕਸ ਕਰਦੇ ਹਾਂ ਸੀਨੀਅਰ ਅਸਿਸਟੈਂਟ ਦਾ। ਵੈਨਿਊ ਸੇਮ ਹੀ ਹੈ ਸੀਨੀਅਰ ਅਸਿਸਟੈਂਟ ਤੇ ਸਟੈਨੋਟਾਈਪਿਸਟ ਦਾ। ਕੈਂਡੀਡੇਟਸ ਜਿਹੜੇ ਸੀਨੀਅਰ ਅਸਿਸਟੈਂਟ ਦੇ ਟਾਈਪਿੰਗ ਟੈਸਟ ਲਈ ਕਾਲ ਕੀਤੇ ਗਏ ਹਨ, ਉਹ ਜਨਰਲ ਕੈਟੇਗਰੀ ਦੇ ਕੈਂਡੀਡੇਟਸ 54 ਕਾਲ ਕੀਤੇ ਗਏ हैं। रैंक 1 to 54। SC कैटेगरी जी है 1 to 24 कैंਡੀਡੇਟਸ कॉल किए गए हैं। BC कैटेगरी के 1 to 9, ESM जनरल कैटेगरी के 1 to 9, ESM SC कैटेगरी 1 to 3, ESM BC कैटेगरी 1 to 3, PH कैंਡੀਡੇਟਸ 1 to 3, स्पोर्ट्स परसन कैटेगरी 1 to 3। सो मेन गल ध्यान देने वाली है कि 3 टाइम्स कैंਡੀਡੇਟਸ जोड़े हैं टाइपिंग लिए कॉल किए गए हैं। मैं पहले भी जो जोड़ा है टाइपिंग टैसट इसका सीनियर असिस्टेंट ते स्टैनोटाइपिस्ट का रिजल्ट जोड़ा है रिलीज़ किया, उस टाइम मैं दसिया कि प्रोबेबली जोड़ा है फस्ट फेज़ के टाइपिंग टैसट के 3 टाइम्स कैंਡੀਡੇਟਸ ਜਿਹੜੇ ਹੈ ਉਹ ਕਾਲ ਕਰਨਗੇ। ਅਗਰ ਇਹਨਾਂ ਚੋਂ ਕੈਂਡੀਡੇਟਸ ਜਿਹੜੇ ਹੈ ਸਾਰੇ ਜਿੰਨੀ ਪੋਸਟਾਂ ਹੈ ਉਸ ਦੇ ਲਈ ਕੁਆਲੀਫਾਈ ਨਹੀਂ ਹੁੰਦੇ ਤਾਂ ਨੈਕਸਟ ਟਾਈਮ ਜਿਹੜੇ ਹੈ ਹੋਰ ਕੈਂਡੀਡੇਟਸ ਨੂੰ ਨੈਕਸਟ ਫੇਜ਼ ਦੇ ਵਿੱਚ ਕਾਲ ਕੀਤੀ ਜਾਏਗੀ। ਤਾਂ ਇੱਥੇ ਜਿਹੜੀ ਜਰਨਲ ਇੰਸਟਰਕਸ਼ਨ ਹੈ ਟਾਈਪਿੰਗ ਟੈਸਟ ਦੇ ਰਿਲੇਟਿਡ ਇਹ ਸੀਨੀਅਰ ਅਸਿਸਟੈਂਟ ਦੇ ਉਹ ਸੇਮ ਹੀ ਹੈ ਜਿਹੜੀ ਕਿ ਮੈਂ ਸਟੈਨੋਟਾਈਪਿਸਟ ਦੇ ਵਿੱਚ ਦੱਸੀਆਂ। ਬਸ ਇੱਥੇ ਟਾਈਮ ਦਾ ਡਿਫਰੈਂਸ ਹੈ ਕਿ ਜਿਹੜਾ ਫਸਟ ਬੈਚ ਹੈ ਜਰਨਲ ਕੈਟੇਗਰੀ ਕੈਂਡੀਡੇਟਸ ਦਾ ਉਹ 11:30 ਤੋਂ ਸਟਾਰਟ ਹੈ, ਔਰ ਸੈਕਿੰਡ ਬੈਚ ਹੈ ਜਿਹੜਾ ਰਿਜ਼ਰਵ ਕੈਟੇਗਰੀ ਕੈਂਡੀਡੇਟਸ ਦਾ ਉਹ 12:30 ਤੋਂ ਸਟਾਰਟ ਹੈ। ਅਤੇ ਇਸ ਕਰਕੇ ਤੁਸੀਂ ਜਿਹੜਾ ਹੈ ਟਾਈਪਿੰਗ ਟੈਸਟ ਦੇ ਲਈ ਸੀਨੀਅਰ ਅਸਿਸਟੈਂਟ ਦੇ ਜਿਹੜਾ ਕੈਂਡੀਡੇਟ ਦੇਣ ਜਾ ਰਹੇ ਹੋ 11 ਵਜੇ ਤੁਸੀਂ ਜਿਹੜੀ ਹੈ ਰਿਪੋਰਟਿੰਗ ਟਾਈਮ ਹੈ ਤੁਹਾਡਾ, ਅਤੇ ਤੁਸੀਂ ਉਸ ਤੋਂ ਥੋੜ੍ਹੀ ਦੇਰ ਪਹਿਲੇ ਪਹੁੰਚਣ ਦੀ ਟਰਾਈ ਕਰਨਾ, ਬਿਕੋਜ਼ 11:30 ਤੋਂ ਬਾਅਦ ਜਿਹੜੀ ਤੁਹਾਡੀ ਐਂਟਰੀ ਹੈ ਉਹ ਪਰਮਿਟ ਨਹੀਂ ਕੀਤੀ ਜਾਏਗੀ। ਬਾਕੀ ਇੰਸਟਰਕਸ਼ਨ ਸੇਮ ਹੈ ਜਿਹੜੀ ਕਿ ਮੈਂ ਸਟੈਨੋਟਾਈਪਿਸਟ ਦੇ ਲਈ ਡਿਸਕਸ ਕੀਤੀਆਂ। ਉਸ ਤੋਂ ਇਲਾਵਾ ਜਿਹੜੀ ਇੱਥੇ ਮੇਨ ਗੱਲ ਸੀ 9:30 ਜਿਹੜਾ ਹੈ ਉਹ ਟਾਈਮਿੰਗ ਹੈ ਜਿਹੜਾ ਸਟੈਨੋਟਾਈਪਿਸਟ ਦੇ ਲਈ, ਅਤੇ 11:30 ਤੇ 12:30 ਜਿਹੜੀ ਟਾਈਮਿੰਗ ਹੈ ਉਹ ਹੈ ਫਸਟ ਬੈਚ ਜਨਰਲ ਕੈਟੇਗਰੀ ਕੈਂਡੀਡੇਟ ਸੀਨੀਅਰ ਅਸਿਸਟੈਂਟ ਦਾ, ਅਤੇ ਸੈਕਿੰਡ ਬੈਚ ਰਿਜ਼ਰਵ ਕੈਟੇਗਰੀ ਕੈਂਡੀਡੇਟ ਸੀਨੀਅਰ ਅਸਿਸਟੈਂਟ ਦਾ। ਸੋ ਜਿਹੜਾ ਵੈਨਿਊ ਹੈ ਮੈਂ ਤੁਹਾਨੂੰ ਦੱਸ ਦਿੱਤਾ ਸੈਕਟਰ 26 ਚੰਡੀਗੜ੍ਹ ਹੈ, ਅਤੇ ਜਿਹੜਾ ਟੈਸਟ ਦਾ ਦਿਨ ਹੈ ਉਹ 19 ਅਕਤੂਬਰ 2019 ਹੈ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਗਰ ਤੁਹਾਨੂੰ ਕੋਈ ਡਾਊਟ ਹੈ ਇਸ ਦੇ ਰਿਲੇਟਿਡ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਹੈਵ ਅ ਨਾਈਸ ਡੇ, ਬਾਏ ਬਾਏ।